उन्होंने कहा लत ना कट्यो, बाकी पैसे ले लो, पैसे जिन्हें मर्जी ले लो, साडा पट्ठा पा दो, साडी लत चो कढ़ लो जो कढ़ना, साडा शेर आ जिहदे साडे साडी फैमिली दा ना नाम। भाजी तदन मेरा उत्ते मेरे ना रोन डै पई यार ना कर। उन्हें कहा भाजी मैं चलिया जाऊँगा फिर, फिर भाई ने मैनू क्या भाई असी तू स्पोर्ट्समैन बंदा महकमे का बंदा सानू लिख के यानी कि अंगूठा ला के दो। सारी गल मालक भाजी डॉक्टर सामा सही दिन चंगा नहीं किया, जे अगर उसको निसी ना होता वो मतलका निसी है उसको मसला बन गया। मेरे को वेन वून इन्हों को कट्टी गई सी श्रेयान या जो भी वो जरिए मेरा ना जोड़ा खून से जाया होया एकदम ही मेरा ना तकरीबन 30 सेकेंडा जी बीपी लो हो गया भाजी। तो भाजी बेहोश तो यदि लत्त में भी खून लगा तो मसला ना साढ़े को तो देखे नहीं भाजी गया असी तो ना डॉक्टर की गफलत की वजह तो साड़ा पाकिस्तान पंजाब पुलिस का कप्तान जिदी वजह तो सानू अज बहुत ज़्यादा परेशानी है पूरे पाकिस्तान। डॉक्टर सामा सईद ने कॉल ही नहीं अटेंड की थी, वह हक से साड़ी कॉल तो सुनता, असं परेशान बैठे हाँ साढ़े नाल उ एम्बूलेंस पाया पाकिस्तान लाहौर कोर्ट का उस्ताद तो फिर उस्ताद ही हों भाजी उस्ताद मेरा भाजी पहले दिन भी मेरे नाल सी उत्थे ऑपरेशन से बाहर खड़ा रहा, दूसरे दिन भी बिल्कुल हक अदा किया कबड्डी आना तो मैं कोई किसी किस्म का कोई गिला शिकवा नहीं है ना किसी प्लेयर तो ना किसी प्रमोटर से, पता हों कि आ बंदे मेरे ने बस, लेकिन अज दुख होया कि उन्हें नहीं पूछा फोन भी नहीं किया भाई बस। अस्सलाम वालेकुम जी, असी अज एक बहुत पाकिस्तान दे विच ना अफसोसनाक सानिया जड़ा कबड्डी के हवाले ना होया, पाकिस्तान की तरीक दे विच इस तरह कदी भी नहीं होया हैगा और मेरे हिसाब से पूरी दुनिया की तरीक दे विच इस तरह कदी नहीं होया भी जिहड़ा घाटा सानू कबड्डी च होया ना भी अल्लाह करे कदी भी जिंदगी दे विच ना इस तरह का घाटा होवे ते जिहड़ा सानू समुंदरी वालियां नू और पूरे पाकिस्तान नू और पूरे महकमे नू और उस प्लेयर दे घर वालियां नू फैमिली नू जिहड़ा घाटा होया ना इदां दा घाटा अल्लाह ताला कदी भी किसे नू ना होवे। साडा एक अनमुल्ला हीरा साडा समुंदरी दी शान समुंदरी दी पहचान कबड्डी प्लेयर जिहदे पिछे जे एक नैशनल चैंपियनशिप दे विच खेडदे हां सट लग गई, सट ते एडी कोई नहीं सी हैगी लेकिन जिहड़ी है ना वो सट दा मुकद्दर बहुत वड्डा बन गई ते असी अज उहदे हवाले नाल अपने भरा इत्थे समुंदरी 387 असी आए हाँ मुहम्मद खान वैस कोल ते भरा ते सट लग गई सी ते अगली गल जिहड़ी है ना मजीद और तफसीलन पूछने हैं भी किदा किदा सारा वाकया होया। अस्सलाम वालेकुम जी। हाँ जी वालेकुम सलाम। अच्छा भाई मुहम्मद खान बहुत सानू अफसोस आ, पूरे पाकिस्तान अफसोस आ, पूरी दुनिया नू जिन्हें जिन्हें ने वीडियो देखी है और साढ़े चैनल पर पईयां भी ने वीडियो और लोगों ने कमेंट किए पूरी दुनिया ने बड़ा अफसोस किया तो जरा कि सानू ये हवाले ना दसना भी सट लगी किवें आ ते सानिया होया किवें आ। भाजी ये सट मेरे ना नैशनल चैंपियनशिप खेडद आया ना थोड़ा मैच एच सी नाल 29 फरवरी में वो दौरान लगी है सट तो भाजी एड्डी कोई नहीं सी कबड्डी के हो जाता वाधा घाटा मेरे गोडे का ना ACL तो PCL जोड़ा ना वो टुट गया तो हूँ भाजी परेड जो कंप्यूटराइज हों बंदा कहता कि चलो बंदा 2-4-5 महीने बाद दोबारा ग्राउंड च आ जाता तो वह आ भाजी असी चैकअप कराया इतों MRI कराई रिपोर्ट लाइट चो करा के डॉक्टर साहब ने चैक कराई उन्होंने कहा जी ऑपरेट होना, दूसरे ने चैक कराई उन्होंने कहा जी ऑपरेट होना, दोबारा फिर तीसरे सामा सही साहब को चले गए उन्होंने भी कहा जी ऑपरेट होना, असं कहा जी कोई होर हल उन्हें कहा जी नहीं हल कोई नहीं 3 महीने रिकवरी हो जाती है, दूसरे महीने तुम रन करना पैना, तीसरे महीने तुम उस तो ज़्यादा चौथे महीने तुम अपनी गेम च इन हो जाना,
ਅਤੇ ਪੰਜਵੇਂ ਮਹੀਨੇ ਤੁਸੀਂ ਯਾਨੀ ਕਿ ਆਪਣੀ ਪ੍ਰੈਕਟਿਸ ਗੇਮ ਦੀ ਫੋਲੋ ਕਰੋ, ਛੇਵੇਂ ਮਹੀਨੇ ਮੈਚ ਖੇਡ ਸਕਦੇ ਹੋ। ਅਸੀਂ ਆਪਣੇ ਦੋਸਤ ਦਾ ਮੁੰਡਾ ਨਾਸਰ, ਅਸੀਂ ਆਪਸ ਵਿੱਚ ਮਸ਼ਵਰਾ ਕੀਤਾ ਵੀ ਯਾਰ ਇਹ ਬੈਸਟ ਆ, ਚਲੋ ਇਹ ਕਰਵਾ ਲੈਂਦੇ ਹਾਂ, ਆਪਣੀ ਗੇਮ 'ਚ ਇਹਨੇ ਰਹਾਂਗੇ, ਮਿਹਨਤ ਕਰਾਂਗੇ, ਅੱਲਾ ਫਿਰ ਲਿਆਊ ਸਾਨੂੰ। ਅਸੀਂ ਭਾਅ ਜੀ ਉਹਦੇ ਨਾਲ ਗੱਲ ਕੀਤੀ, ਉਹਨੇ ਕਿਹਾ ਕਿ ਮੈਂ 5 ਲੱਖ ਰੁਪਈਆ ਲੈਣਾ। ਉਹਦੇ ਨਾਲ ਕਰਦਿਆਂ ਕਰਦਿਆਂ ਸਾਡਾ ਉਹਦੇ ਨਾਲ 3,75,000 ਰੁਪਈਆ ਮੁੱਕਿਆ। ਉਹ ਕਹਿੰਦਾ ਜੀ 2,50,000 ਰੁਪਈਆ ਅਜੇ ਦਿਓ ਮੈਨੂੰ। ਅਸੀਂ ਕਿਹਾ ਜੀ ਠੀਕ ਆ। ਅਸੀਂ 2,50,000 ਰੁਪਇਆ ਉਹਦੇ ਅਕਾਊਂਟ 'ਚ ਕਰਾਤਾ ਜੀ, ਜਿਹਦੀ ਸਲਿੱਪ ਸਾਡੇ ਕੋਲ ਮੌਜੂਦ ਆ। ਉਸ ਤੋਂ ਬਾਅਦ ਉਹਨੇ ਸਾਨੂੰ ਟਾਈਮ ਦੇ ਤਾ ਕਿ ਤੁਸੀਂ ਬੁੱਧ ਵਾਲੇ ਦਿਨ 8 ਵਜੇ ਫੈਸਲ ਹਸਪਤਾਲ ਆ ਜਾਣਾ। ਅਸੀਂ ਸੁਬਾਹ ਨੂੰ ਫੈਸਲ ਹਸਪਤਾਲ 8 ਵਜੇ ਪਹੁੰਚ ਗਏ ਬੁੱਧ ਵਾਲੇ ਦਿਨ। ਜਦੋਂ ਅਸੀਂ ਉੱਥੇ ਗਏ ਹਾਂ, ਉੱਥੇ ਜਾ ਕੇ ਕਾਊਂਟਰ 'ਤੇ ਰਾਬਤਾ ਕੀਤਾ, ਉਹਨੇ ਕਿਹਾ ਜੀ ਠੀਕ ਆ। ਉਹਨੇ ਸਾਡੀ ਫਾਈਲ ਫੂਲ ਬਣਾਈ, ਬਣਾ ਕੇ ਅਤੇ ਉਹਨਾਂ ਨੇ ਸਾਨੂੰ ਇੱਕ ਰੂਮ 'ਚ ਭੇਜ ਦਿੱਤਾ। ਉਸ ਰੂਮ 'ਚ ਅਸੀਂ ਗਏ ਹਾਂ, ਉੱਥੇ ਅਸਿਸਟੈਂਟ ਆਈ, ਉਹਨੇ ਆਣ ਕੇ ਸਾਡੇ ਕੋਲ ਡ੍ਰਿੱਪਾਂ ਸ਼ਰਿੱਪਾਂ 2 ਲਾਈਆਂ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਸਾਨੂੰ ਉਹਨਾਂ ਬੁਲਾਇਆ ਕਿ ਆ ਜਾਓ ਓਪਰੇਸ਼ਨ ਥੀਏਟਰ। ਉੱਥੇ ਗਏ ਜੀ, ਉੱਥੇ ਨਾਲ ਸਾਡਾ ਐਡਰੈਸ ਅਡਰੁੱਸ ਚੇਂਜ ਕਰਾਇਆ, ਜੋ ਇਹਨਾਂ ਦਾ ਤਰੀਕਾਕਾਰ ਆ ਉਹ ਕਰਦੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਓਪਰੇਸ਼ਨ ਥੀਏਟਰ ਲੈ ਗਏ। ਓਪਰੇਸ਼ਨ ਭਾਅ ਜੀ ਇਹਨਾਂ ਨੇ 10:30 ਵਜੇ ਸ਼ੁਰੂ ਕੀਤਾ ਵਾ। ਕਰਨ ਤੋਂ ਬਾਅਦ ਉਹ ਕਮ ਸੇ ਕਮ 3 ਘੰਟੇ ਇਹਨਾਂ ਨਾਲ ਯਾਨੀ ਕਿ ਇਸ ਤਰ੍ਹਾਂ ਲਟਾਈ ਰੱਖਿਆ ਮੈਂ। ਇੰਜੈਕਸ਼ਨ ਜਿਹਾ ਲਾਇਆ ਮੇਰੇ ਨਾਲ, ਰੀੜ੍ਹ ਦੀ ਹੱਡੀ 'ਤੇ ਥੜਾ ਹਿੱਸਾ ਮੇਰਾ ਸੁੰਨ ਹੋ ਗਿਆ। ਇਹ ਪਰੇਡ ਕਰਦੇ ਰਹੇ ਇਹਨਾਂ ਨੇ। ਉਹ ਸਕਰੀਨ ਜੋ ਤੁਹਾਨੂੰ ਥੋੜ੍ਹਾ ਜਿਹਾ ਸਾਈਡ 'ਤੇ ਕੋਈ ਨਜ਼ਰ ਆਉਂਦਾ ਸੀ, ਮੈਂ ਦੇਖਦਾ ਰਿਹਾ ਉਹ 'ਚ ਭਾਅ ਜੀ, ਮੈਂ ਦੇਖਦਾ ਰਿਹਾ। ਮਿਸਲਨ ਉਹ ਹਜ਼ਾਰਾਂ ਜਾਨ ਆਪਣੇ ਨਾਲ ਵਿੱਚੋਂ ਕੁਛ ਕਦੀ ਕੱਟਦੇ ਆ, ਕਦੀ ਸ਼ਰਾਖ ਕਰਦੇ ਆ, ਕਦੀ ਕੁਛ। ਚਲੋ ਡਾਕਟਰੀ ਮਾਮਲਾਤ ਨੇ, ਸਾਨੂੰ ਉਸ ਚੀਜ਼ ਦਾ ਪਤਾ ਨਹੀਂ। ਮੈਂ ਥੋੜ੍ਹੀ ਦੇਰ ਬਾਅਦ ਨਾ ਇਹਨਾਂ ਨੂੰ ਇਸ ਤਰ੍ਹਾਂ ਦੇਖਦੇ ਦੇਖਦੇ ਮੈਂ ਥੋੜ੍ਹਾ ਜਿਹਾ ਅਕਤਾ ਜਿਹਾ ਗਿਆ। ਮੈਂ ਕਿਹਾ ਯਾਰ ਕਿੰਨੀ ਕੁ ਦੇਰ ਆ? ਇਹ ਕਹਿੰਦੇ ਬਸ ਥੋੜ੍ਹੀ ਦੇਰ ਆ, ਵੇਟ ਕਰੋ। ਅਜੇ ਤੁਸੀਂ ਨਾ ਸਿਰ ਨਾ ਤਾਂ ਚੁੱਕੇ ਹੋ, ਜੇ ਅਗਰ ਸਿਰ ਤੁਸੀਂ ਤਾਂ ਚੁੱਕਿਆ ਤੁਹਾਡੇ ਦਰਦ ਸ਼ੁਰੂ ਹੋ ਜਾਣੇ। ਇੰਜੈਕਸ਼ਨ ਇਹ ਲੱਗਾ ਰੀੜ੍ਹ ਦੀ ਹੱਡੀ 'ਚ, ਅਤੇ ਉਹਦੇ ਨਾਲ ਤੁਹਾਡੇ ਨਾ ਓਪਰੇਸ਼ਨ ਦੀ ਪੇਨ ਸ਼ੁਰੂ ਹੋ ਜਾਣੀ ਆ। ਮੈਂ ਡਰਦੇ ਨੇ ਨਾ ਚੁੱਕਿਆ, ਮੈਂ ਕਿਹਾ ਯਾਰ ਪੇਨ ਸ਼ੁਰੂ ਹੋਊਗੀ, ਮਸਲਾ ਬਣੂਗਾ। ਮੈਂ ਰਿਹਾ, ਫਿਰ ਥੋੜ੍ਹੀ ਦੇਰ ਬਾਅਦ ਦੁਬਾਰਾ ਨਾ ਮੈਨੂੰ ਇਹਨਾਂ ਪੁੱਛਿਆ ਜੀ ਤੂੰ ਕੀ ਫੀਲ ਕਰ ਰਿਹਾ? ਮੈਂ ਕਿਹਾ ਜੀ ਬਿਲਕੁਲ ਠੀਕ ਹਾਂ, ਮੈਂ ਕੋਈ ਨਹੀਂ ਸਹੀ ਹਾਂ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਫਿਰ ਥੋੜ੍ਹੀ ਦੇਰ ਬਾਅਦ ਪੁੱਛਿਆ, ਇਹਨਾਂ ਕਿਹਾ ਜੀ ਤੁਸੀਂ, ਮੈਂ ਪੁੱਛਿਆ ਜਦੋਂ ਕਿ ਕਿੰਨੀ ਕੁ ਦੇਰ ਆ? ਕਹਿੰਦੇ ਬਸ ਹੋ ਗਿਆ। ਜਿਹਦੇ 'ਚ ਮੈਨੂੰ ਇੱਕ ਤਈਬਾ ਅਸਿਸਟੈਂਟ ਇਹਨਾਂ ਦਾ, ਉਹਨੇ ਆਵਾਜ਼ ਦਿੱਤੀ, ਉਹਨੇ ਕਿਹਾ ਖਾਨ ਸਾਹਿਬ ਹੋ ਗਿਆ, ਬਸ ਸਟਿਚ ਕਰਨ ਲੱਗੇ ਹਾਂ। ਜਦੋਂ ਓਪਰੇਟ ਕਰਦੇ ਸੀ ਨਾ, ਥੋੜ੍ਹੀ ਥੋੜ੍ਹੀ ਦੇਰ ਬਾਅਦ ਵਾਸ਼ ਆਊਟ ਦੀ ਡਾਕਟਰ ਸਾਹਿਬ ਆਵਾਜ਼ ਦਿੰਦੇ ਸੀ, ਵਾਸ਼ ਆਊਟ ਵਾਸ਼ ਆਊਟ। ਮੈਂ ਕਿਹਾ ਠੀਕ ਆ, ਉਹਨਾਂ ਕੋਈ ਤਰੀਕਾਕਾਰ ਆ ਵਿੱਚੋਂ ਵਾਸ਼ ਕਰਦੇ ਜਾਂ ਕੀ ਕਰਦੇ? ਉਸ ਤੋਂ ਬਾਅਦ ਇਹਨਾਂ ਨੇ ਭਾਅ ਜੀ ਨਾ, ਜਦੋਂ ਮੈਂ ਪੁੱਛਿਆ, ਕਾਫੀ ਦੇਰ ਹੋ ਗਈ, ਮੈਂ ਫਿਰ ਪੁੱਛਿਆ ਇਹਨਾਂ ਨੂੰ, ਇਹਨਾਂ ਕਿਹਾ ਹੋ ਗਿਆ ਸਟਿਚ ਕਰਨ ਲੱਗੇ। ਇਹਨਾਂ ਨੇ ਮੇਰਾ ਭਾਅ ਜੀ ਇੱਥੇ ਜਿਹੜਾ ਬੈਲਟ ਲਾਇਆ ਸੀ ਨਾ ਪੱਟ ਦੇ ਉੱਪਰ, ਉਹ ਜਦੋਂ ਖੋਲ੍ਹਿਆ ਤਾਂ ਮੈਨੂੰ ਫੀਲ ਹੋਇਆ ਕਿ ਚਲੋ ਹੋ ਗਿਆ, ਹੁਣ ਬੈਲਟ ਖੋਲ੍ਹਣ ਲੱਗੇ ਆ। ਜਦੋਂ ਭਾਅ ਜੀ ਇਹਨਾਂ ਨੇ ਉਹ ਬੈਲਟ ਖੋਲ੍ਹਿਆ ਨਾ, ਉਹ ਬੈਲਟ ਖੋਲ੍ਹਣ ਦੀ ਵਜ੍ਹਾ ਤੋਂ ਹੁਣ ਮੈਨੂੰ ਰੇਂਜ ਮੇਰੇ ਆਉਂਦੀ ਆ ਕਿ ਜਿਹੜੀ ਉਹ ਮੇਰੇ ਕੋਲ ਵੇਨ ਵੂਨ ਇਹਨਾਂ ਕੋਲ ਕੱਟੀ ਗਈ ਸੀ ਸ਼ਰਿਆਨ ਜਾਂ ਜੋ ਵੀ, ਉਹਦੇ ਜ਼ਰੀਏ ਮੇਰਾ ਨਾ ਜਿਹੜਾ ਖੂਨ ਸੀ ਉਹ ਜ਼ਾਇਆ ਹੋਇਆ ਜੀ ਇਕਦਮੇ। ਮੇਰਾ ਨਾ ਤਕਰੀਬਨ 30 ਸਕਿੰਟਾਂ 'ਚ BP ਲੋਅ ਹੋ ਗਿਆ ਭਾਅ ਜੀ। ਇਹਨਾਂ ਮੈਨੂੰ ਪੁੱਛਿਆ ਕੀ ਫੀਲ ਕਰ ਰਹੇ? ਮੈਂ ਕਿਹਾ ਜੀ ਮੇਰਾ BP ਲੋਅ ਹੋ ਗਿਆ। ਮੈਂ ਇੰਨੀ ਗੱਲ ਕਹਿਣ ਡਿਆ ਮੇਰਾ BP ਲੋਅ ਹੋ ਗਿਆ, ਅਤੇ ਅਸਾਮਾ ਸਹੀ ਸਾਹਿਬ ਦੀ ਮੈਨੂੰ ਆਵਾਜ਼ ਆਈ ਆ, ਇਹਨਾਂ ਡਾਕਟਰ ਦਾ ਨਾਂ ਲਿਆ, ਪਤਾ ਨਹੀਂ ਕਿਸ ਡਾਕਟਰ, ਉਹਨੂੰ ਕਾਲ ਕਰੋ, ਜਲਦੀ ਕਾਲ ਕਰੋ। ਨਜ਼ਦੀਕ 'ਚ ਉਹਨਾਂ ਇੱਕ ਅਸਿਸਟੈਂਟ ਸੀ ਜਾਂ ਕੋਲ ਬੋਲਿਆ, ਉਹਨੇ ਕਿਹਾ ਜੀ ਉਹ ਨੀਚੇ ਗਰਾਊਂਡ ਫਲੋਰ 'ਚ ਬੈਠਾ, ਉੱਥੇ ਸਿਗਨਲ ਨਹੀਂ ਆਉਂਦੇ, ਇਹਨਾਂ ਨੇ ਕਿਹਾ ਜੀ ਵਟਸਐਪ 'ਤੇ ਕਰੋ, ਮੇਰੇ ਵਟਸਐਪ ਤੋਂ ਕਰੋ। ਇੰਨੀ ਦੇਰ ਨੂੰ ਦੋ ਬੰਦਿਆਂ ਨੇ ਮੈਨੂੰ ਇੰਜੈਕਸ਼ਨ ਲਾ ਦਿੱਤਾ ਬੇਹੋਸ਼ੀ ਵਾਲਾ। ਉਹ ਬੇਹੋਸ਼ੀ ਵਾਲਾ ਇੰਜੈਕਸ਼ਨ ਤਾਂ ਮੈਨੂੰ ਲੱਗਾ, ਮੈਨੂੰ ਫੀਲ ਹੋਇਆ, ਮੈਨੂੰ ਥੋੜ੍ਹਾ ਜਿਹਾ ਚੁਭਿਆ। ਬਕਾਇਦਾ ਨੇ ਪੁੱਛਿਆ, ਮੈਂ ਕਿਹਾ ਯਾਰ ਕੀ? ਕਹਿੰਦੇ ਕੋਈ ਨਹੀਂ ਥੋੜ੍ਹੀ ਦੇਰ ਤੈਨੂੰ ਬੇਹੋਸ਼ ਕਰਨਾ। ਉਸ ਤੋਂ ਬਾਅਦ ਭਾਅ ਜੀ ਫਿਰ ਮੈਨੂੰ ਕੋਈ ਪਤਾ ਨਹੀਂ, ਸ਼ਾਮ 7-8 ਵਜੇ ਤੱਕ ਫਿਰ ਮੈਨੂੰ ਓਪਰੇਸ਼ਨ ਥੀਏਟਰ ਰੱਖਿਆ। ਮੇਰੀ ਫੈਮਲੀ ਬਾਹਰ ਇਹਨਾਂ ਨੂੰ ਪੁੱਛਦੀ ਰਹੀ ਆ ਕੀ ਗੱਲ ਆ ਕੀ ਮਸਲਾ, ਇਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਦੱਸਿਆ। ਜਦੋਂ ਜ਼ਿਆਦਾ ਉਹਨਾਂ ਨੇ ਇਹਨਾਂ ਦੇ ਨਾਲ ਲੜਾਈ ਝਗੜਾ ਸ਼ੁਰੂ ਕੀਤਾ, ਇੱਕ ਕਜ਼ਨ ਸੀ ਮੇਰਾ ਨਾਸਰ ਸੀ, ਇਹਨਾਂ ਨੇ ਨਾ ਕਿਹਾ ਕਿ ਸਾਨੂੰ ਸਾਡਾ ਬੰਦਾ ਦਿਖਾਓ ਕਿੱਥੇ ਆ, ਤੁਸੀਂ ਇੰਨੀ ਦੇਰ ਹੋ ਗਈ, ਤੁਸੀਂ 1.5-2 ਘੰਟੇ ਦਾ ਪਰੇਡ ਕਹਿੰਦੇ ਸੀ। ਇਹਨਾਂ ਨੇ ਭਾਅ ਜੀ ਕੀ ਕੀਤਾ, ਇਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਨਾ ਜਲਦੀ ਜਲਦੀ ਨਾ ਖੂਨ ਦਾ ਇੰਤਜ਼ਾਮ ਕਰੋ। ਇਹਨਾਂ ਕਿਹਾ ਯਾਰ ਖੂਨ ਦਾ ਇੰਤਜ਼ਾਮ? ਗੋਡੇ ਦੇ ਪਰੇਸ਼ਨ ਤਾਂ ਲੱਗੀ ਕੋਈ ਨਹੀਂ, ਸੁਬਾਹ ਦਾ ਬੰਦਾ ਲਿਆਇਆ, ਤੂੰ ਖੂਨ ਦਾ ਇੰਤਜ਼ਾਮ ਕਿਹੜੇ ਹਿਸਾਬ ਨਾਲ ਕਰਨਾ? ਉਹ ਭਾਅ ਜੀ ਇਹ ਵਿਚਾਰੇ ਰੋਜ਼ੇ ਦੇ ਵਿੱਚ ਖੂਨ ਨਾਲ ਨੂੰ ਨੱਸ ਪਏ। ਇਹਨਾਂ ਨੂੰ ਇੱਕ ਜਣੇ ਉਹਨਾਂ ਨੇ ਅੰਦਰ ਖੜਿਆ ਖੜ ਕੇ ਮੈਨੂੰ ਦਿਖਾਇਆ, ਜਦੋਂ
ਇਹ ਮੈਨੂੰ ਦੱਸਦੇ ਆ ਕਿ ਜਦੋਂ ਅਸੀਂ ਅੰਦਰ ਗਏ ਨਾ, ਚਾਰ ਡਾਕਟਰ ਸੀ, ਚਾਰੇ ਦੇ ਚਾਰੇ ਹੀ ਕਹਿੰਦਾ ਇਹ ਡਾਕਟਰ ਸੀ ਜਾਂ ਬਾਕੀ ਅਸਿਸਟੈਂਟ ਸੀ ਜੋ ਵੀ ਮਾਮਲਾ ਸੀ, ਕਹਿੰਦਾ ਖੂਨ ਹੀ ਖੂਨ ਉੱਥੇ, ਬੁਰਾ ਹਾਲ ਅਤੇ ਤੂੰ ਬੇਹੋਸ਼ ਹੈ। ਅਸੀਂ ਕਹਿੰਦੇ ਫਿਰ ਇਸ ਗੱਲ ਤੋਂ ਡਰ ਗਏ ਕਿ ਯਾਰ ਹੁਣ ਇਹਨੂੰ ਬਲੱਡ ਲਵਾਈਏ, ਬੰਦਾ ਬਚਾਈਏ ਆਪਣਾ, ਅਤੇ ਕਹਿੰਦੇ ਅਸੀਂ ਬਲੱਡ ਵੱਲੋਂ ਨੱਸ ਪਏ। ਇਹਨਾਂ ਜਾ ਕੇ ਅਤੇ ਇੱਕ ਬੋਤਲ ਦੀ ਅਰੇਂਜ ਕਰਕੇ ਲੈ ਕੇ ਆਏ ਨੇ, ਫਿਰ ਭਜਾ ਤਾ, ਕਹਿੰਦਾ ਦੂਸਰੀ ਲੈ ਕੇ ਆਓ। ਐਮਰਜੈਂਸੀ ਭਾਅ ਜੀ, ਅਚਾਨਕ ਇਸ ਤਰ੍ਹਾਂ ਖੂਨ ਤਾਂ ਨਹੀਂ ਨਾ ਮਿਲਦਾ, ਜਾਂ ਤਾਂ ਐਡਵਾਂਸ ਪਹਿਲਾਂ ਦੱਸਿਆ ਹੋਵੇ ਇੱਕ ਦਿਨ ਪਹਿਲਾਂ ਕਿ ਯਾਰ ਤੁਸੀਂ ਆਪਣਾ ਅਪਰੇਟ ਦੇ ਨਾਲ ਇੰਤਜ਼ਾਮ ਕਰ ਲਿਓ ਬਲੱਡ ਦਾ ਜਾਂ ਕਿੱਦਾਂ। ਇਹਨਾਂ ਭਾਅ ਜੀ ਉਹ ਇਹਨਾਂ ਵਿਚਾਰਿਆਂ ਨੂੰ ਭਜਾਈ ਰੱਖਿਆ, ਇਹ ਭੱਜੇ ਰਹੇ। ਸ਼ਾਮੀ 7-8 ਵਜੇ ਨੇ ਮੈਨੂੰ ਕੱਢਿਆ। ਉਸ ਤੋਂ ਬਾਅਦ ਫਿਰ ਮੈਂ ਤਾਂ ਬੋਸ਼ ਸੀ ਭਾਅ ਜੀ, ਮੈਨੂੰ ਨਹੀਂ ਪਤਾ। ਹੁਣ ਤਾਂ ਆਈ ਸੁਬਾਹ 3 ਵਜੇ ਹੋਸ਼ ਆਈ ਆ, ਬਾਕੀ ਇਹ ਨਾਸਰ ਸੀ ਨਾਲ ਜਾਂ ਮੇਰਾ ਕਜ਼ਨ ਸੀ, ਉਹਨਾਂ ਨੂੰ ਪਤਾ ਇਹਨਾਂ ਨੂੰ ਵੀ ਕੀ ਇਹਨਾਂ ਨੂੰ ਕਹਿੰਦਾ ਰਿਹਾ ਕੀ ਨਹੀਂ, ਮੈਨੂੰ ਨਹੀਂ ਫਿਰ ਪਤਾ ਵੀ ਮੈਂ ਕਿੱਥੇ ਪਿਆ ਕਿੱਥੇ ਨਹੀਂ। ਅੱਛਾ, ਅਸੀਂ ਇਹਨਾਂ ਦੇ ਦੋਸਤ ਨਾਸਰ ਭਾਈ ਨੇ, ਇਹ ਨਾਲ ਰਹੇ ਨੇ ਸ਼ੁਰੂ ਤੋਂ ਲੱਗ ਕੇ ਐਂਡ ਤੱਕ, ਅਤੇ ਮਜ਼ੀਦ ਜਿਹੜੀਆਂ ਗੱਲਾਂ ਭਾਈ ਨੂੰ ਨਹੀਂ ਨਾ ਪਤਾ ਉਹ ਭਾਈ ਨਾਸਰ ਨਾਲ ਅਸੀਂ ਪੁੱਛਦੇ ਹਾਂ ਵੀ ਇਹ ਕਿੱਦਾਂ ਕਿੱਦਾਂ ਹੈ ਜਿਹੜਾ ਬਾਕੀ ਵਾਕਿਆ ਹੋਇਆ। ਅਸਲਾਮ ਵਾਲੇਕਮ ਭਾਈ। ਵਾਲੇਕੁਮ ਸਲਾਮ। ਅੱਛਾ ਨਾਸਰ ਭਾਈ, ਦੱਸੋ ਇਹ ਕਿਸ ਤਰ੍ਹਾਂ, ਭਾਈ ਦੱਸ ਰਹੇ ਵੀ ਮੈਨੂੰ ਤਾਂ ਮੁੜ ਕੇ ਹੋਸ਼ ਨਹੀਂ ਆਈ, ਅਤੇ ਮੁੜ ਕੇ ਇਹ ਜੋ ਵਾਕਿਆ ਹੋਇਆ ਤੁਹਾਡੇ ਸਾਹਮਣੇ, ਤੁਹਾਡੀ ਤਾਂ ਡਾਕਟਰ ਨਾਲ ਗੁਫ਼ਤਗੂ ਹੁੰਦੀ ਹੋਣੀ, ਅਤੇ ਉਹਦੇ ਬਾਰੇ ਜ਼ਰਾ ਦੱਸੋ ਸਾਨੂੰ। ਭਾਅ ਜੀ ਜਦੋਂ ਨਾ ਆਪਣਾ 7 ਵਜੇ ਨਾ, ਅਤੇ ਮੈਂ ਭਾਈ ਮੁਰਜ਼ਾ ਨੂੰ ਕਿਹਾ, ਮੈਂ ਕਿਹਾ ਭਾਅ ਜੀ ਇਹਨੇ ਤਾਂ ਸਾਨੂੰ ਦਿੱਤਾ, ਇਹਨੇ ਅਸੀਂ ਜਦੋਂ ਕੋਈ ਪੈਰ ਫਸਟ ਟਾਈਮ ਗਏ ਨਾ, ਮੈਂ ਤਾਂ ਭਲਵਾਨ, ਇਹਨੇ ਸਾਨੂੰ ਕਿਹਾ ਕਿ 1.5 ਘੰਟੇ ਦਾ ਤੁਹਾਡਾ ਅਪਰੇਟ ਆ, 1 ਘੰਟਾ ਤੁਹਾਨੂੰ ਮੈਂ ਬਾਅਦ ਰੱਖਣਾ ਇੱਥੇ, ਉਸ ਤੋਂ ਬਾਅਦ ਤੁਹਾਨੂੰ ਮੈਂ ਛੁੱਟੀ ਦੇ ਦੇਣੀ, ਤੁਸੀਂ ਆਪਣੇ ਘਰ ਚਲ ਜਾਣਾ। ਇਹਨੇ 10 ਵਜੇ ਤੁਹਾਨੂੰ ਅੰਦਰ ਵਾੜ ਲਿਆ ਨਾ, ਆਪਰੇਸ਼ਨ ਥੀਏਟਰ ਚਲ ਗਏ, ਅਪਰੇਟ ਸ਼ੁਰੂ ਕਰ ਦਿੱਤਾ ਇਹਨਾਂ ਨੇ। ਖੈਰ ਸਾਡੇ ਤਾਂ 2.5 ਘੰਟੇ ਦਾ ਟਾਈਮ ਸੀਗਾ, ਅਸੀਂ 7 ਵਜੇ ਨਾ ਜਦੋਂ ਇਹਨੂੰ ਬਹੁਤਾ ਤੰਗ ਕੀਤਾ ਇਹਨੇ ਨਾ ਸਾਨੂੰ, ਇਹਨੇ ਕਿਹਾ ਜੀ ਕਿਹੜਾ ਮੈਂ ਖੜਕਾਇਆ ਉਹ ਲਾਈ ਸੀ ਬੈਲ ਲੱਗੀ ਸੀ ਪੇਸ਼ੀ, ਉਹ ਮੁੰਡਾ ਆਇਆ, ਉਹਨੇ ਕਿਹਾ ਜੀ ਇਹਦੇ ਵਾਰਸ ਜਿਹੜੇ ਬਾਹਰ ਉਹ ਤੰਗ ਕਰ ਰਹੇ ਆ। ਉਹਨੇ ਕਿਹਾ ਜੀ ਨਾਸਰ ਨੂੰ ਬੁਲਾਓ ਅੰਦਰ। ਮੈਂ ਗਿਆ, ਮੈਨੂੰ ਉਹਨੇ ਨਾ ਜਦੋਂ ਆਇਆ ਅਤੇ ਉਹਦੇ ਹੱਥ ਵੀ ਖੂਨ ਨਾਲ ਲਿਬੜੇ ਅਤੇ ਉਹ ਵੀ ਲਿਬੜੀ ਜਿਹੜੀ ਉਹਨੂੰ ਪਾਈ ਵਰਦੀ। ਮੈਂ ਕਿਹਾ ਭਾਅ ਜੀ ਇਹ ਕੀ ਕੀਤਾ? ਕਹਿੰਦੇ ਅਪਰੇਟ ਕਰਦੇ ਸੀ ਯਾਰ ਉਹਦੀ ਨਾ, ਉਹਨੇ ਉਦੋਂ ਮੈਨੂੰ ਕਹਿਤਾ, ਉਹਨੇ ਕਿਹਾ ਉਹਦੀ ਖੂਨ ਵਾਲੀ ਜਿਹੜੀ ਨਾਲ ਨਾ ਉਹ ਕੱਟੀ ਗਈ ਆ, ਅਤੇ ਲਿਹਾਜ਼ਾ ਤੁਸੀਂ ਹੁਣ ਨਾ ਆਪਣਾ ਜਲਦੀ ਜਲਦੀ ਬਲੱਡ ਦੀ ਅਰੇਂਜ ਕਰੋ 1 ਬੋਤਲ। ਮੈਂ ਉੱਥੋਂ ਬਾਹਰ ਆਇਆ, ਮੈਂ ਆ ਕੇ ਭਾਈ ਮੁਰਜ਼ਾ ਦੱਸਿਆ, ਮੈਂ ਕਿਹਾ ਉਹ ਕਹਿੰਦਾ ਬਲੱਡ ਦਿਓ, ਅਤੇ ਭਾਈ ਮੁਰਜ਼ਾ ਮੈਨੂੰ ਕਹਿੰਦਾ ਤੂੰ ਤਾਂ ਕਹਿੰਦਾ ਸੀ ਵੀ ਉਹ ਕਹਿੰਦਾ ਬਲੱਡ ਨਹੀਂ ਲੱਗਣਾ। ਮੈਂ ਕਿਹਾ ਉਹਨੇ ਸਾਡੇ ਨਾਲ ਪਹਿਲਾਂ ਇਹੀ ਗੱਲ ਕੀਤੀ ਸੀ ਕਿ ਆਪਰੇਸ਼ਨ ਜਦੋਂ ਮੈਂ ਕਹਿੰਦਾ ਕੋਈ ਬਲੱਡ ਵਗੈਰਾ ਨਹੀਂ ਲੱਗਣਾ ਇਹਨੂੰ। ਉਹ ਖੈਰ ਭਾਅ ਜੀ ਬਾਹਰ ਆਏ ਹਾਂ ਅਸੀਂ, ਫਿਰ ਭਜਨਾਸ ਕੀਤੀ ਅਸੀਂ ਨਾ ਜਾ ਕੇ ਉਹ ਗੁਲਾਮ ਅਹਿਮਦਾਬਾਦ ਨਾ ਉੱਥੇ ਜਨਰਲ ਹੋਸਪਿਟਲ ਆ, ਉੱਥੋਂ ਅਸੀਂ ਬਲੱਡ ਦੀ ਬੋਤਲ ਦੇ ਕੇ ਨਾ ਅਤੇ ਬਲੱਡ ਲਿਆ। ਜਦੋਂ ਅਸੀਂ ਉਹ ਬਲੱਡ ਲਿਆ ਨਾ ਭਾਅ ਜੀ, ਅਸੀਂ ਆਏ ਅਤੇ ਸਾਨੂੰ ਇਹਦੀ ਫਿਰ ਕਾਲ ਆ ਗਈ। ਜਦੋਂ ਇਹਦੀ ਕਾਲ ਆ ਗਈ ਨਾ, ਇਹਨੇ ਕਿਹਾ ਜੀ 1 ਨਹੀਂ 2 ਬੋਤਲਾਂ ਕਰੋ, ਐਮਰਜੈਂਸੀ ਕਰੋ। ਮੈਂ ਭਾਈ ਮੁਰਜ਼ਾ ਨੂੰ ਕਿਹਾ, ਮੈਂ ਕਿਹਾ ਅੱਗੇ ਇਹ ਕਹਿੰਦਾ ਸੀ 1, ਹੁਣ ਫਿਰ ਮੈਨੂੰ ਕਹਿਣ ਲੱਗਿਆ 1 ਬੋਤਲ ਹੋਰ ਅਰੇਂਜ ਕਰੋ। ਚਲੋ ਖੈਰ ਉਹ ਕਹਿੰਦੇ ਇਹ ਲੱਗਣੀ ਆ, ਇਹ ਲਵਾਓ ਉਹਨੂੰ, ਅਤੇ ਕੁਛ ਦੇਰ ਬਾਅਦ ਨਾ ਜਾ ਕੇ ਜਦੋਂ ਤੱਕ ਇਹ ਖਤਮ ਹੋਣੀ ਅਸੀਂ ਦੂਸਰੀ ਅਰੇਂਜ ਕਰ ਲੈਣੀ। ਉਹ ਥੋੜ੍ਹੀ ਦੇਰ ਗੁਜ਼ਰੀ ਅਤੇ ਉਹ ਮੁੰਡਾ ਜਿਹੜਾ ਨਾ ਅਲੀ ਆ, ਉਹਨੇ ਕਿਹਾ ਜੀ 1 ਬੋਤਲ ਇੱਕ ਨੂੰ ਖੂਨ ਦੀ ਹੋਰ ਲੱਗਣੀ ਆ। ਮੈਂ ਖੈਰ ਉੱਥੇ ਰੌਲਾ ਰੌਲਾ ਪਾਇਆ, ਮੈਂ ਕਿਹਾ ਯਾਰ ਸਾਡੇ ਨਾਲ ਤਾਂ ਇਹ ਗੱਲ ਹੀ ਨਹੀਂ ਸੀ ਕਿ ਇਹਨੂੰ ਬਲੱਡ ਲੱਗਣਾ, ਤੁਸੀਂ 3 ਬੋਤਲ ਦੀ ਵੀ ਸਾਨੂੰ ਕਹਿਤੀ, ਇੱਕ ਹਲੇ ਸਾਡੀ ਲੱਗੀ ਨਹੀਂ ਹੈਗੀ। ਉਹਨੇ ਕਿਹਾ ਯਾਰ ਤੁਹਾਨੂੰ ਮੈਂ ਦੱਸਦਾ। ਖੈਰ ਅਸੀਂ ਭਾਅ ਜੀ ਉੱਥੇ ਖੱਬ ਖੂਬ ਪਾਈ, ਅਸੀਂ ਕਿਹਾ ਅਸੀਂ ਨਹੀਂ ਜਿੰਨੀ ਚਿਰ ਸਾਨੂੰ ਉਹਨੂੰ ਮਿਲਾਇਆ ਨਾ ਨਾ, ਅਸੀਂ ਦੂਸਰੀ ਬੋਤਲ ਨਹੀਂ ਕਰਨੀ ਅਤੇ ਅਸੀਂ ਤਾਂ ਮੀਡੀਆ ਇਕੱਠਾ ਕਰਾਂਗੇ। ਖੈਰ ਭਾਅ ਜੀ 10-15 ਮਿੰਟ ਜਦੋਂ ਗੁਜ਼ਰੇ ਨਾ, ਉਹਨੇ ਕਿਹਾ ਵੀ ਲਿਆਓ ਉਹਨੂੰ ਅੰਦਰ। ਜਦੋਂ ਮੈਂ ਗਿਆ ਨਾ ਅੰਦਰ ਭਾਅ ਜੀ, ਤਾਂ ਭਾਅ ਜੀ ਬੇਹੋਸ਼ ਸੀਗਾ, ਅਤੇ ਚਾਰ ਨਾ ਉਹ ਪਤਾ ਨਹੀਂ ਹੁਣ ਕੰਪਾਊਂਡਰ ਜਾਂ ਕੌਣ ਸੀਗੇ, ਮੈਂ ਤਾਂ ਸਿਰਫ ਸਾਮਾਂ ਨੂੰ ਮਿਲੇ ਸੀਗੇ ਜਿਹਨੂੰ ਉਹਨੂੰ ਨਾਲ ਜਾਣ, ਮੈਂ ਤਾਂ ਉਹਨੂੰ ਜਾਣਦਾ ਸੀਗਾ, ਮੈਂ ਦੂਏ ਕਿਸੇ ਨੂੰ ਨਹੀਂ ਸੀ ਜਾਣਦਾ। ਉਹ ਖੈਰ ਜਦੋਂ ਦੇਖੇ ਉਹਨਾਂ ਚਾਰਾਂ ਦੇ ਖੂਨ ਦੇ ਨਾ ਹੱਥ ਲਿਬੜੇ, ਦੇਖ ਕੇ ਪਰੇਸ਼ਾਨੀ ਬਹੁਤ ਜ਼ਿਆਦਾ। ਮੈਂ ਉੱਦਾਂ ਹੀ ਵਾਪਸ ਆ ਗਿਆ, ਮੈਂ ਭਾਈ ਮੁਰਚਾ ਨੂੰ ਦੱਸਿਆ, ਮੈਂ ਕਿਹਾ ਆਹ ਮਸਲਾ। ਭਾਈ ਕਹਿੰਦਾ ਇਹ ਤਾਂ ਯਾਰ ਇਹਨੇ ਸਾਡੇ ਨਾਲ ਗੱਲ ਹੀ ਨਹੀਂ ਕੀਤੀ। ਖੈਰ ਅਸੀਂ ਇਹਨਾਂ ਨੂੰ ਸਾਮਾਂ ਨੂੰ ਕਿਹਾ ਕਿ ਸਾਨੂੰ ਬੰਦੇ ਨੂੰ ਮਿਲਾਓ ਜਿੰਨੀ ਛੇਤੀ ਹੋ ਸਕਦਾ। ਉਹਨੇ ਕਿਹਾ ਉਹ ਤਾਂ ਬੇਹੋਸ਼ ਕੀਤਾ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਤਾਂ ਕਿਹਾ ਸੀ ਬੇਹੋਸ਼ ਨਹੀਂ ਕਰਨਾ। ਉਹਨੇ ਕਿਹਾ ਯਾਰ ਮੈਨੂੰ 10 ਮਿੰਟ ਦਿਓ, ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਅਸੀਂ ਬਾਹਰ ਆ ਕੇ ਬੈਠ ਕੇ ਅਸੀਂ ਦੂਸਰੀ ਖੂਨ ਦੀ ਬੋਤਲ ਜਿਹੜੀ ਨਾ ਸਾਨੂੰ ਕਹੀ ਸੀ ਉਹ ਵੀ ਅਰੇਂਜ ਕਰਨ ਲੱਗ ਪਏ ਸੀ। ਡਰੇ ਸੀ ਕਿ ਯਾਰ ਇੰਨਾ ਕੁਛ ਕੀਤੀ ਬੈਠੇ ਆ, ਕੋਈ ਜ਼ਿਆਦਾ ਮਸਲਾ ਨਾ ਬਣ ਜਾਵੇ। ਅਸੀਂ ਖੈਰ ਭਾਅ ਜੀ ਬਾਹਰ ਨਿਕਲੇ, ਆ ਗਏ ਅਸੀਂ ਬਾਹਰ, ਅਸੀਂ ਦੂਸਰੀ ਬੋਤਲ, ਦੋ ਮੁੰਡੇ ਅਸੀਂ ਹੋਰ ਬੰਦੇ ਇਕੱਠੇ ਕਰਨੇ ਕਰਤੇ, ਉਹਨੇ ਚਾਹੁੰਦੇ ਉਹਨਾਂ ਦਾ ਰਫਤਾਰ ਹੋ ਗਿਆ। ਜਦੋਂ ਬੰਦੇ ਅਸੀਂ ਇਕੱਠੇ ਕਰਨੇ ਸ਼ੁਰੂ ਕਰਦੇ ਨੇ ਕਿ ਜਿਹਦਾ ਬਲੱਡ ਲੱਗਾ ਜਾਂ ਉਹ ਦੇ ਦੇਣਾ ਜਾਂ ਅਸੀਂ ਕੋਈ ਬਲੱਡ ਦੇ ਕੇ ਅਤੇ ਜਨਰਲ ਹੋਸਪਿਟਲ 'ਚੋਂ ਬੋਤਲ ਉਹਦੇ ਮੁਤਬਾਦਲ ਅਸੀਂ ਲੈ ਲੈਣੀ ਆ। ਇੰਨੀ ਦੌਰਾਨ ਸਾਡੇ ਨਾਲ ਸਾਡਾ ਘੰਟਾ ਗੁਜ਼ਰ ਗਿਆ। ਇਹ ਨਾ ਪਿੱਛੇ ਦੀ ਪੇਸ਼ੈਂਟ ਹੇਠਾਂ ਨਿਕਲ ਕੇ ਨਾ ਡਾਕਟਰ ਸਾਮਾਂ ਸਹੀਦ ਚਲ ਗਿਆ। ਇਹਨੇ ਨਾ ਇਹਨੇ ਕਿਹਾ ਲਿਆਓ ਬੁਲਾਓ ਉਹਨੂੰ। ਮੈਨੂੰ ਅਲੀ ਦੀ ਕਾਲ ਆ ਗਈ, ਉਹਨੇ ਕਿਹਾ ਕਿੱਥੇ ਆ? ਮੈਂ ਕਿਹਾ ਮੈਂ ਦੱਦਾਂ ਬਾਹਰ ਖੜ੍ਹਾ ਉੱਥੇ। ਉਹਨੇ ਕਿਹਾ ਆ ਜਾ ਬਾਹਰ ਆ ਜਾ। ਮੈਂ ਨਾ ਭਾਅ ਜੀ ਬਾਹਰ ਆ ਗਿਆ, ਪਿੱਛੇ ਦੀ ਇਹਨੇ ਕਿਹਾ ਤੂੰ ਆ ਜਾ, ਮੈਂ ਪਿੱਛੇ ਦੀ ਚੱਲ ਗਿਆ। ਉਹ ਜਦੋਂ ਗਏ ਨਾ ਥੱਲੇ ਦੇ ਕਮਰੇ 'ਚ, ਇਹ ਉੱਥੇ ਬੈਠ
ਬੰਦਾ ਠੀਕ ਆ। ਅਸੀਂ ਉਹਨੂੰ ਫਿਰ ਸਾਰੀ ਜੋ ਸਾਡੇ ਨਾਲ ਉਹਨੇ ਮੁੱਕੀ ਸੀ ਉਹ ਗੱਲ ਕੀਤੀ ਕਿ ਤੂੰ ਤਾਂ ਸਾਨੂੰ ਕਿਹਾ ਸੀ ਕਿ ਯਾਰ ਮੈਂ ਇਹਦਾ ਅਪਰੇਟ ਕਰੂੰਗਾ ਇਹਦੇ ਬਾਰੇ, ਮੈਂ ਨਾ ਇਹਨੂੰ ਬੇਹੋਸ਼ ਕਰਨਾ, ਮੈਂ 2.5 ਘੰਟਿਆਂ ਬਾਅਦ ਤੁਹਾਨੂੰ ਛੁੱਟੀ ਦੇ ਦੇਣੀ। ਉਹਨੇ ਕਿਹਾ ਬਿਲਕੁਲ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਲੇਕਿਨ ਮੇਰੇ ਕੋਲ ਥੋੜ੍ਹੀ ਜਿਹੀ ਗਲਤੀ ਹੋ ਗਈ ਆ, ਜਿਹਦਾ ਕਰਕੇ ਨਾ ਮੈਂ ਇਹ ਮਸਲਾ ਕਰ ਲਿਆ। ਅਸੀਂ ਕਿਹਾ ਉਹਨੂੰ ਹੁਣ ਕੋਈ ਪ੍ਰੋਬਲਮ, ਉਹਨੇ ਕਿਹਾ ਉਹਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਨਾ ਬੇਫਿਕਰ ਰਹੋ। ਅਸੀਂ ਕਿਹਾ ਸਾਡੀ ਉਹਨੇ ਮੁਲਾਕਾਤ ਕਰਾ ਦੇਣਾ ਸਾਡੀ। ਉਹਨੇ ਕਿਹਾ ਤੂੰ ਮੈਨੂੰ ਕਹਿੰਦਾ ਤੂੰ ਤਾਂ ਦੇਖ ਕੇ ਆਇਆ ਵੀ ਉਹ ਬੇਹੋਸ਼ ਆ, ਜਦੋਂ ਹੋਸ਼ ਆਈ ਤੇਰੀ ਮੁਲਾਕਾਤ ਕਰਾ ਦਾਂਗੇ। ਘਰ 10-15 ਮਿੰਟ ਅਸੀਂ ਉਹਦੇ ਨਾਲ ਗੱਲਸ਼ੱਲ ਕੀਤੀ, ਅਸੀਂ ਬਾਹਰ ਆ ਗਏ। ਅਸੀਂ ਮੁਤਮਿਨ ਨਹੀਂ ਹੋਏ, ਨਾ ਮੈਂ ਨਾ ਭਾਈ ਮੁਰਤਜ਼ਾ ਨਾ ਦੂਸਰੇ ਭਾਅ ਜੀ ਮੁਤਮਿਨ ਇਸ ਤੋਂ ਨਹੀਂ ਹੋਏ। ਸਾਡੇ ਨਾਲ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਸੀ ਭਾਅ ਜੀ ਉਹ ਤਾਂ ਇੱਕ ਵੀ ਨਹੀਂ ਸੀ ਪੂਰੀ ਹੈਗੀ। ਜਦੋਂ ਅਸੀਂ ਭਾਅ ਜੀ ਬਾਹਰ ਆ ਕੇ ਸਲਾਹ ਕੀਤੀ ਹੁਣ ਕੀ ਕਰਨਾ ਚਾਹੀਦਾ, ਉਹਨੇ ਚਿਰ ਨੂੰ ਨਾ ਭਾਅ ਜੀ ਦੇ ਕੋਈ ਦੋਸਤ ਸੀਗੇ ਉਹ ਆ ਗਏ, ਉਹਨਾਂ ਨੇ ਆ ਕੇ ਨਾ ਭਾਅ ਜੀ ਸਾਨੂੰ ਉਹਨੂੰ ਅਸੀਂ ਕਿਹਾ ਵੀ ਉਹ ਕਹਿੰਦਾ ਮੈਨੂੰ ਬਣਾਓ ਡਾਕਟਰ ਸਾਹਿਬ ਚਾਹੀਦਾ, ਉਹ ਇਸ ਬਾਰੇ ਕੋਈ ਮਾੜਾ ਚੰਗਾ ਜਾਣਦੇ ਸੀਗੇ। ਖੈਰ ਅਸੀਂ ਜਦੋਂ ਉਹਦੇ ਕਮਰੇ 'ਚ ਗਏ ਡਾਕਟਰ ਦੇ, ਡਾਕਟਰ ਜੀ ਕੋਈ ਨਾ ਉੱਥੇ, ਜਦੋਂ ਉਹਦੇ ਕਮਰੇ 'ਚ ਗਏ ਉਹ ਡਾਕਟਰ ਕੋਈ ਨਾ, ਮੈਨੂੰ ਕਹਿੰਦਾ ਹਾਂ, ਉਹ ਅਲੀ ਆ ਗਿਆ ਮੈਨੂੰ ਕਹਿੰਦਾ ਹਾਂ ਬਈ, ਮੈਂ ਕਿਹਾ ਭਾਈ ਬੰਦਿਆਂ ਨੇ ਮਿਲਣਾ ਅਸੀਂ ਉਹਨੇ ਅਲੀ ਨੇ ਵੀ ਸਾਨੂੰ ਨਾ ਉਹੀ ਕਹਾਣੀ ਹੋ ਜੀ, 1.5 ਘੰਟੇ ਬਾਅਦ ਉਹਨੂੰ ਹੋਸ਼ ਆ ਜਾਣੀ ਆ, ਤੁਸੀਂ ਬੇਫਿਕਰ ਹੋ ਜਾਓ, ਟੈਨਸ਼ਨ ਕੋਈ ਨਹੀਂ ਹੈਗੀ। ਅਸੀਂ ਕਿਹਾ ਠੀਕ, ਉਹ ਬੰਦੇ ਕਹਿੰਦੇ ਭਾਈ ਟੈਨਸ਼ਨ ਆ ਬੰਦੇ ਦੀ, ਤੁਸੀਂ ਇਹਨਾਂ ਨੂੰ ਦੱਸਣ ਡੇ ਕਿ ਨਾੜ ਕੱਟਤੀ ਯਾਰ, ਪਰੇਸ਼ਾਨੀ ਕਿਉਂ ਨਹੀਂ ਹੈਗੀ, ਨਾੜ ਦਾ ਕੀ ਮਸਲਾ ਨਾ, ਉਹਦੇ ਪੱਠੇ ਜਿਹੜੇ ਤੁਸੀਂ ECL ਅਤੇ PCL ਕਹਿੰਦੇ ਉਹਦੇ ਨਾਲ ਕੀ ਮਸਲਾ। ਆਖਿਆ ਜੀ ਉਹ ਥੋੜ੍ਹੀ ਜਿਹੀ ਇਹਦੀ ਨਾ ਜਿਹੜੀ ਖੂਨ ਵਾਲੀ ਨਾੜ ਸੀਗੀ ਦੂਜੇ ਬੰਦੇ ਨੂੰ ਥੋੜ੍ਹੀ ਡਿਫਰੈਂਟ ਸੀ। ਅਸੀਂ ਕਿਹਾ ਉਹ ਕਿੱਦਾਂ ਡਿਫਰੈਂਟ ਸੀ? ਆਖਿਆ ਇਹਦੀ ਥੋੜ੍ਹੀ ਜਿਹੀ ਲੱਗ ਗਈ ਸੀਗੀ। ਉਹ ਕਹਿੰਦਾ ਮੈਂ ਨਹੀਂ ਮੁਤਮਿਨ ਹੈਗਾ। ਉਹ ਅਲੀ ਕਹਿੰਦਾ ਅਸੀਂ ਤੁਹਾਨੂੰ ਨਹੀਂ, ਅਸੀਂ ਬੰਦੇ ਉਹਨੂੰ ਮੁਤਮਿਨ ਕਰ ਦਾਂਗੇ। ਉਹਨੇ ਕਿਹਾ ਜਦੋਂ ਅਸੀਂ ਉਹਦੇ ਵਾਰਸ ਹੀ ਨਹੀਂ ਮੁਤਮਿਨ, ਤੁਸੀਂ ਉਹਨੂੰ ਕਿੱਦਾਂ ਮੁਤਮਿਨ ਕਰ ਦੂੰਗੇ? ਖੈਰ ਭਾਅ ਜੀ ਉੱਥੇ 10 ਮਿੰਟ ਬੈਠੇ ਅਸੀਂ ਉਹਨਾਂ ਬਹਿਸ ਬੂਸ ਕੀਤੀ, ਬਾਹਰ ਆ ਗਏ ਅਸੀਂ ਡਾਕਟਰ ਸਾਮਾ ਸਾਹਿਦ ਨੂੰ ਲਾਪੇ ਫੋਨ ਕਰਨ, ਉਹਨੇ ਸਾਡਾ ਫੋਨ ਹੀ ਨਹੀਂ ਚੱਕਿਆ। ਭਾਅ ਜੀ ਬਹੁਤ ਉਹਨੂੰ ਕਾਲਾਂ ਕੀਤੀਆਂ, ਬਹੁਤ ਢੇਰ ਕਾਲ ਕਰਦੇ ਰਹੇ। ਖੈਰ ਅਸੀਂ ਉੱਤੇ ਆਏ, ਜਦੋਂ ਆਏ ਨਾ ਤਾਂ ਅਲੀ ਮੈਨੂੰ ਕਹਿੰਦਾ, ਮੈਂ ਨਾ ਥੱਲੇ ਫਿਰ ਅਲੀ ਨੇ ਸਾਨੂੰ ਕੱਢਤਾ, ਮੈਂ ਫਿਰ ਥੱਲੇ ਗਿਆ। ਮੈਂ ਅਲੀ ਨੂੰ ਕਿਹਾ, ਮੈਂ ਕਿਹਾ ਤੂੰ ਸਾਡੇ ਨਾਲ ਗੱਲ ਕੀਤੀ ਸੀ ਉਹਨੂੰ ਮਿਲਾ ਕੇ, ਨਾਲ ਹੀ ਤੁਰ ਪਿਆ ਸਾਡੇ ਉੱਤੇ। ਉੱਥੇ ਜਦੋਂ ਆਪਰੇਸ਼ਨ ਥੀਏਟਰ ਗਏ ਉਹਨੇ ਬੈਲ ਦਿੱਤੀ, ਅੰਦਰ ਚਲ ਗਿਆ, 1.5 ਘੰਟੇ ਬਾਅਦ ਬਾਹਰ ਆਇਆ। ਆਖੇ ਆ ਜਾਓ ਬਈ, ਜਦੋਂ ਇਹ ਆਇਆ ਤਾਂ ਭਾਅ ਜੀ ਬੇਹੋਸ਼, ਅਤੇ ਇਹਦੀ ਲੱਤ ਨੂੰ ਵੀ ਉਹ ਖੂਨ ਲੱਗਾ, ਅਤੇ ਅਸਲ ਨਾ ਸਾਡੇ ਕੋਲ ਤਾਂ ਦੇਖਿਆ ਨਹੀਂ ਭਾਅ ਜੀ ਗਿਆ। ਅਸੀਂ ਤਾਂ ਨਾ ਡਾਕਟਰਾਂ ਦੀ ਗਫਲਤ ਦੀ ਵਜ੍ਹਾ ਤੋਂ, ਸਾਡਾ ਪਾਕਿਸਤਾਨ ਪੰਜਾਬ ਪੁਲਿਸ ਦਾ ਕਪਤਾਨ ਜਿਹਦੀ ਵਜ੍ਹਾ ਤੋਂ ਸਾਨੂੰ ਅੱਜ ਬਹੁਤ ਜ਼ਿਆਦਾ ਪਰੇਸ਼ਾਨੀ ਆ, ਪੂਰੇ ਪਾਕਿਸਤਾਨ ਨੂੰ ਪਰੇਸ਼ਾਨੀ ਆ। ਔਰ ਯਕੀਨ ਕਰੋ ਵੀ ਬਹੁਤ ਅਸੀਂ ਬਹੁਤ ਮੁਸ਼ਕਲ ਆਏ ਹਾਂ ਇੱਥੇ, ਜਿਹੜਾ ਨਾ ਭਾਈ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਮੁਸ਼ਕਲ ਆਏ ਹਾਂ। ਕਸਮ ਖੁਦਾ ਦੀ, ਸਾਡਾ ਆਪਣਾ ਹੌਸਲਾ ਨਹੀਂ ਪੈਂਦਾ ਹੈਗਾ ਵੀ ਅਸੀਂ ਕਿਸ ਤਰ੍ਹਾਂ ਗੱਲ ਕਰੀਏ। ਜਦੋਂ ਅਸੀਂ ਸੁਣਿਆ ਸੀ ਨਾ, ਸਾਡੇ ਆਪਣੇ ਪੈਰਾਂ ਥੋੜ੍ਹਾ ਜ਼ਮੀਨ ਨਿਕਲ ਗਈ ਸੀ ਵੀ ਸਾਨੂੰ ਬਿਲਕੁਲ ਜਿਹੜੀ ਨਾ ਗੱਲ ਸਾਨੂੰ ਨਹੀਂ ਇਹ ਸਰ ਤੋਂ ਚੱਲੀ ਗਈ। ਫਿਰ ਡਾਕਟਰਾਂ ਨੇ ਉਸ ਤੋਂ ਬਾਅਦ ਫਿਰ ਕੀ ਉਹਨਾਂ ਨੇ ਅਗਲਾ ਕੀ ਤੁਹਾਨੂੰ ਕਿਹਾ ਦੁਬਾਰਾ? ਭਾਅ ਜੀ ਸਾਨੂੰ ਜਦੋਂ ਅਸੀਂ ਥੱਲੇ ਚਲ ਗਏ ਨਾ ਅਤੇ ਲੈ ਗਏ ਥੱਲੇ, ਅਸੀਂ ਲਿਫਟ ਦੇ ਜ਼ਰੀਏ ਥੱਲੇ ਗਏ, ਜਾ ਕੇ ਨਾ ਅਤੇ ਭਾਅ ਜੀ ਬੇਹੋਸ਼ ਸੀਗਾ ਮਾੜਾ, ਜਿੱਦਾਂ ਬੇਹੋਸ਼ੀ 'ਚ ਨਾ ਉੱਚੀ ਉੱਚੀ ਜ਼ੋਰ ਲਾਵੇ, ਉਹ ਇਹ ਨਾਸਰ ਕਦੀ ਮੈਨੂੰ ਆਵਾਜ਼ ਮਾਰੇ, ਕਦੀ ਆਪਣੀ ਅੰਮੀ ਨੂੰ ਆਵਾਜ਼ ਮਾਰੇ। ਅਲੀ ਵੀ ਸਾਡੇ ਨਾਲ ਸੀ, ਉਹਨੇ ਕਿਹਾ ਯਾਰ ਤੁਸੀਂ ਘਬਰਾਉਣੇ ਕਾਹਤੋਂ ਹੋ? ਅਸੀਂ ਕਿਹਾ ਯਾਰ ਆ ਬੰਦੇ ਦੇ ਹਾਲਾਤ ਦੇ, ਤੂੰ ਕਹਿੰਦਾ ਘਬਰਾਉਣੇ ਕਾਹਤੋਂ ਆ? ਅਖੇ ਨਾ ਕੋਈ ਨਾ, ਤੁਸੀਂ ਪਰੇਸ਼ਾਨੀ ਨਾ ਲਓ, ਅਤੇ ਇਹਨੂੰ ਨਾ ਕਿ 1 ਘੰਟੇ ਬਾਅਦ ਹੋਸ਼ ਆਉਣੀ ਆ, ਅਤੇ ਇਹਨੂੰ ਪਾਣੀ ਦੀ ਚਮਚੀ ਦੇ ਦਿਓ। ਸਾਨੂੰ 1 ਘੰਟੇ ਬਾਅਦ ਕਹਿਣ ਡਿਆ ਇਹਨੂੰ ਹੋਸ਼ ਆਉਣ ਲਈ 3 ਵਜੇ ਦਾ। ਭਾਅ ਜੀ ਮੁੜ ਕੇ ਸਵੇਰੇ ਦੇ ਦਰਦ ਬੜੀ ਹੋ ਗਈ, ਸਾਨੂੰ ਕਹਾਣੀ ਹੋਣੀ ਪਾਈ ਤੁਸੀਂ ਮੁਤਮੇ ਨਹੀਂ ਹੈਗੇ, ਉੱਤੇ ਲੈ ਗਏ, ਉੱਥੇ ਜਾ ਕੇ ਫਿਰ ਭਾਅ ਅਪਰੇਟ ਕੀਤੀ। ਸਾਨੂੰ ਉੱਥੇ ਦੱਸ ਦੇ ਕਿ ਯਾਰ ਇਹਨੂੰ ਆਹ ਮਸਲਾ ਬਣ ਗਿਆ, ਮੈਂ ਇਹ ਨਹੀਂ ਕਰ ਸਕਦਾ, ਇਹਨੂੰ ਲਾਹੌਰ ਲੈ ਜਾਓ, ਅਸੀਂ ਡਾਕਟਰ ਹੋਸਪਿਟਲ ਲਿਆਉਂਦੇ, ਸ਼ਹਿਰ ਸਾਡਾ ਅੱਲਾ ਕਰਦਾ ਇਹ ਬਿਹਤਰ ਹੁੰਦੀ ਆ, ਮਸਲੇ ਨਹੀਂ ਸਾਡਾ ਹੁੰਦਾ। ਅਸੀਂ ਉਹਨੂੰ ਕਾਲਾਂ ਬਹੁਤ ਕੀਤੀਆਂ ਸਾਡੀਆਂ ਨਾ, ਡਾਕਟਰ ਸਾਮਾ ਸਈਦ ਨੇ ਕਾਲ ਹੀ ਨਹੀਂ ਅਟੈਂਡ ਕੀਤੀ। ਭਾਅ ਉਹਦਾ ਹੱਕ ਸੀ ਸਾਡੀ ਕਾਲ 'ਤੇ ਸੁਣਦਾ, ਅਸੀਂ ਪਰੇਸ਼ਾਨ ਬੈਠੇ ਹਾਂ। ਸਾਡੇ ਨਾਲ ਉੱਥੇ ਐਂਬੂਲੈਂਸ ਪਾਇਆ ਪਾਕਿਸਤਾਨ ਲਾਹੌਰ ਨੂੰ ਤੋੜ ਦਾ, ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਾ ਵੀ ਇਹ ਕਹਿੰਦੇ ਲੱਠ ਕੱਢਣੀ ਆ ਉੱਥੇ, ਤਾਂ ਫਿਰ ਭਾਅ ਜੀ ਜਾਂ ਤਾਂ ਇਹਨੂੰ ਬਚਾ ਲੈਂਦੇ ਜਿਹੜਾ ਹਿਸਾਬ ਸੀਗਾ, ਅਤੇ ਜਾਂ ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਇਹ, ਚਲੋ ਹੁਣ ਲੋਕਾਂ ਦੀਆਂ ਗੱਲਾਂ ਤਾਂ ਹੁੰਦੀਆਂ ਨੇ ਵੀ ਯਾਰ ਮੁਕੱਦਰਾਂ ਦੀ ਗੱਲ ਆ, ਠੀਕ ਅੱਲਾਹ ਤਾਲਾ ਨਾਲ ਵੀ ਬੰਦਾ ਕੋਈ ਗੱਲ ਨਹੀਂ, ਅੱਲਾ ਸ਼ਰੀਕ ਨਹੀਂ ਹੋ ਸਕਦਾ, ਲੇਕਿਨ ਦੇਖੋ ਜੀ ਹੁਣ ਡਾਕਟਰਾਂ ਦੀ ਕਿੰਨੀ ਗਫਲਤ ਹੈ ਇੱਥੇ ਕਿੰਨੀ ਗਫਲਤ ਆ ਡਾਕਟਰ ਦੀ, ਤੁਸੀਂ ਅੰਦਾਜ਼ਾ ਲਾ ਲਓ ਵੀ ਉਹਨੇ ਫੋਨ ਨਹੀਂ ਚੁੱਕਿਆ ਹੈਗਾ, ਰਾਬਤਾ ਨਹੀਂ ਕੀਤਾ ਹੈਗਾ, ਜਿਹਦੀ ਗਫਲਤ ਦੀ ਵਜ੍ਹਾ ਤੋਂ ਇੱਕ ਇਨਸਾਨ ਜਿਹੜਾ ਨਾ ਉਹ ਰੋਗੀ ਹੋ ਗਿਆ, ਔਰ ਜਿਹਦਾ ਉਹ ਇੱਕ ਪਲੇਅਰ ਜਿਹੜਾ ਜਿਹਦਾ ਰੋਗੀ ਹੋ ਗਿਆ, ਔਰ ਇਹਦਾ ਘਾਟਾ ਕੋਈ ਨਹੀਂ ਪੂਰਾ ਕਰ ਸਕਦਾ, ਕੋਈ ਨਹੀਂ ਪੂਰਾ ਕਰ ਸਕਦਾ ਇਹਦਾ ਘਾਟਾ, ਠੀਕ ਹੈ ਨਾ? ਅਤੇ ਲੇਕਿਨ ਡਾਕਟਰਾਂ ਨੇ ਜਿਹੜੀ ਇਹ ਜ਼ਿਆਦਤੀ ਕੀਤੀ ਆ ਇਹ ਨਾ ਕਾਬਲੇ ਬਰਦਾਸ਼ਤ ਆ। ਅਸੀਂ ਭਾਈ ਮੁਹੰਮਦ ਖਾਨ ਨਾਲ ਦੁਬਾਰਾ ਗੱਲ ਕਰਨੇ ਹਾਂ ਵੀ ਉੱਥੇ ਜਾ ਕੇ
फिर किस तरह मुश्किल फैसला किया लाहौर जाके, क्योंकि भाई को गल नहीं हो रही तो असं भाई दोबारा भाई मोहम्मद खाना करने। अच्छा भाई जो उत्थे तुहानू लै गए तो उत्थे जाके फिर तुहानू किद्दां डॉक्टर ने उदो की तुहाडे ते गुजरिया टाइम की वो वक्त तुहाडे नूं लगा भी यार डॉक्टर ने सानू आ ही गल कहती? भाई जी सानू तो पता ही नहीं सीगा कि साडी मसलन भी लत्त कट्टण लई सानू भेज रहा। असीं गए हाँ उत्थे जाके भाई असीं अपनी रिपोर्टां रूटीन वाइज जिद्दां मसलन मरीज जांदा उह करदे आ उन्हां साडियां रिपोर्टां कीतियां ने। रिपोर्टां तो बाद सानू रूटीन नाल ही उन्होंने अपना होस्पिटल दे ऑपरेशन थिएटर च खड़िया। बड़ा अच्छा डॉक्टर है जी, डॉक्टर लियास सर्जन जिहड़ा वो आए है, इन्होंने उन्होंने चैकअप किया। चैकअप करन तो बाद मैनू फैमिली मेरी उन्होंने गल दसी है बाहर, मेरे नाल गल नहीं पहलों की उन्होंने। फैमिली जो पता लगा वो परेशान हो गए, भाजी भाजी सारी गल आ किसे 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 फैमिली का भी कोई मैंबर होवे ना तो उन्हें कहिए ना कि यार तुहाडी फैमिली के फलां मैंबर की हस्पताल असीं लत्त कट दीए या फोन पर कहिए या वैसे कहिए, तो उन्हें कहना ना ना यार ये काम ना करो यार। मेरे कजन सी नाल भाजी, उन्होंने जो भाजी इन्होंने ये गल कही रोको, उन्होंने कहा लत्त ना कट्टो बाकी पैसे लै लो, पैसे जिन्हें मर्जी लै लो, साडा पट्ठा पा दो, साडी लत्त चो कढ लो जो कढ़ना, साडा शेर आ ये साडे साडी फैमिली का ना नाम, ये लत्त ना कट्टो। डॉक्टर ने भाजी इको गल ही कही, उन्हें कहा ये अगर तुसीं इहनूं जींदा देखना चाहते हैं ना, जो बच्चे आ माँ बाप आदि फैमिली आ, अगर तुसीं इहनूं इहदे अजीज़ हो इहदे कज़न हो इहदे भाई हो ना, इहदे लई इह फैसला लै लो। उन्हें भाजी ये फैसला नहीं लिया, डॉक्टर इन्हां नूं बड़ा जोर लाया, इन्हें मेरी वालदा नूं वापस मेरे वालद नूं कॉल की। मेरी वालदा ने इको गल कही, जो डॉक्टर मंगदा दे दो पैसे दे दो जिन्ने मंग, लेकिन डॉक्टर ने कहा नहीं देर बहुत हो गई, ये तुहाडी मसला जिहड़ा ज़्यादा सीरीयस है, तुहाडा नुकसान हो सकता, लिहाजा तुहाडी लत्त ही कटनी पैणी। फिर उन्हें मैनू अंदर जाके दसिया कि खाला भी नहीं मानती, यानी कि मेरी वालदा भी नहीं मानती, वालद भी नहीं मानता, भाई भी नहीं मानता, ना साडा दिल करता, असं हुण की करिए। मैं भाजी फिर उन्होंने कहा कि जे मेरे नसीब चाहिए ना फिर क्या, फिर भाई मैं डिसीजन लिया, मैं मरे नहीं लिया भाई। मेरे भाजी बच्चे से मैं करना ही करना, भाजी लत्त कट्टी गई, अगर मेरे नाल कोई प्रॉब्लम बन जाती मेरे बच्चे भाई रोल जाते, चलो फैमिली मेरी पिछों कर दी जिन्हें योगी अगले कन, जो बाप अपने बच्चे लिए कर सकता ना कोई नहीं कर सकता, बाप जड़ा ना बाप ही होंगे भाई। फिर मैं अपने कजन को कहा, फिर भाजी कजन मेरा उत्ते मेरे ना रोन डाया भाई यार ना कर, उन्हें कहा भाजी मैं चलिया जाऊँगा। फिर फिर भाई जी ने मैं उन्हें कहा भाई असी कोई स्पोर्ट्समैन बंदा महकमे का बंदा सानू लिख के यानी कि अंगूठा ला के दो। सारी गल मालक अंगूठा तो उन्हें पिछले लवाना ही, उन्होंने को नहीं यार इतने घूमी लवाओ ये स्पोर्ट्समैन बंदा यदि असी लत्त कट्टन लगे, कोई छोटा मोटा काम नहीं है। फिर भाई वो डॉक्टर साहब ने मैं हौसला दिता, उन्हें कहा बोला कबड्डी नहीं तू खेल सकता, यानी प्ले नहीं कर सकता तू, वैसे चल फिर सकदा। मैं भाजी फिर एक गल सोची, मैं कहा यार मैं 18 साल कबड्डी खेडी है, अगर मैं हूँ ना भी खेलांगा मैं अपने बच्चों से चल फिर लगाँगा, अपनी फैमिली च रहाँगा, कोई गल नहीं जो रब की रिजाव मैनू चाहिए कि डिसीजन लाया। मेरे ना जेहन च गल आई, फिर भाजी मैं अपने बच्चों लिए अपने फैमिली लिए कि मेरी फैमिली मेरे तो बाद बहुत परेशान होनी डिसहार्ट होनी, मेरी वालदा की सोचू मेरा वालद की सोचू, मैं भाई फिर इन्हों अंगूठा लाता, मैं कहा ठीक है यार
ਤੁਸੀਂ ਕਰ ਦਿਓ। ਬਾਕੀ ਭਾਅ ਜੀ ਡਾਕਟਰ ਸਾਮਾ ਸਹੀ ਦੇ ਚੰਗਾ ਨਹੀਂ ਕੀਤਾ, ਜੇ ਅਗਰ ਉਹਦੇ ਕੋਲ ਨਿਸੀ ਨਾ ਹੁੰਦਾ, ਉਹਦੇ ਮਤਲਕਾ ਨਿਸੀ ਹੈਗਾ, ਉਹਦੇ ਕੋਲ ਮਸਲਾ ਬਣ ਗਿਆ, ਉਹ ਸਾਨੂੰ ਟਾਈਮ ਨਾਲ ਰੈਫਰ ਕਰ ਦਿੰਦਾ। ਇੱਕੋ ਗੱਲ ਕਹਿੰਦਾ ਯਾਰ ਮੇਰੇ ਕੋਲ ਗਲਤੀ ਹੋ ਗਈ ਆ ਜਾਂ ਓਪਰੇਸ਼ਨ ਦੇ ਦੌਰਾਨ ਹੋ ਗਈ ਆ। ਭਾਅ ਜੀ ਅਸੀਂ ਉਹਨੂੰ ਕੀ ਕਹਿਣਾ ਸੀ, ਅਸੀਂ ਜਾ ਕੇ ਆਪਣਾ ਬਾਅਦ 'ਚ ਵੀ ਅਸੀਂ ਡਾਕਟਰ ਹੋਸਪਿਟਲ ਗਏ ਹਾਂ, ਉੱਥੇ ਜਾ ਕੇ ਆਪਣਾ ਯਾਨੀ ਕਿ ਇੰਨਾ ਨੁਕਸਾਨ ਵੀ ਕਰਾਇਆ, ਸਭ ਕੁਝ ਕੀਤਾ, ਅਸੀਂ ਪਹਿਲੇ ਟਾਈਮ ਨਾਲ ਚਲੇ ਜਾਂਦੇ, ਚਲੋ ਸਾਡੀ ਇਹ ਵੀ ਸਿਸਟਮ ਬਚ ਜਾਂਦਾ, ਲੱਤ ਵੀ ਬਚ ਜਾਂਦੀ, ਫਿਰ ਅਸੀਂ ਇਹਨੂੰ ਕੀ ਕਹਿਣਾ। ਕੁਛ ਵੀ ਨਹੀਂ ਭਾਅ ਜੀ, ਇਹਨੇ ਭਾਅ ਜੀ ਜ਼ਿਆਦਤੀ ਕੀਤੀ ਆ, ਅੱਲਾਹ ਪਾਕ ਇਨਸ਼ਾਅੱਲਾ ਇਹਨੂੰ ਪੁੱਛੂਗਾ, ਲੇਕਿਨ ਮੈਂ ਵੀ ਇਨਸ਼ਾਅੱਲਾ ਇਹਦੇ ਖਿਲਾਫ ਜਿੱਥੇ ਤੱਕ ਮੇਰੇ ਕੋਲ ਹੋ ਸਕਿਆ ਮੈਂ ਜਾਵਾਂ, ਮੈਂ ਆਪਣੇ ਮਹਿਕਮੇ ਨਾਲ ਰਾਬਤੇ 'ਚ ਆ, ਮੇਰਾ ਮਹਿਕਮਾ ਮੇਰੇ ਨਾਲ, ਉਹਨਾਂ ਮੈਨੂੰ ਫੁੱਲ ਸਪੋਰਟ ਦਾ ਐਲਾਨ ਕੀਤਾ, ਮੇਰੇ ਆਈ ਜੀ ਸਾਹਿਬ ਨੇ, ਮੇਰੇ ਐਡੀਸ਼ਨਲ ਆਈ ਜੀ ਸਾਹਿਬ ਨੇ, ਮੇਰੇ ਸੀ ਪੀ ਓ ਸਾਹਿਬ ਨੇ, ਉਹਨਾਂ ਕਹਾ ਬੇਟਾ ਅਸੀਂ ਤੇਰੇ ਨਾਲ, ਤੂੰ ਸਾਡਾ ਸਰਮਾਇਆ ਸੀ, ਇਹਨਾਂ ਤੇਰੇ ਨਾਲ ਗਲਤ ਕੀਤਾ, ਅਸੀਂ ਤੇਰੇ ਨਾਲ ਹਾਂ, ਜੋ ਤੂੰ ਕਹੇਂਗਾ ਅਸੀਂ ਕਰਨ ਨੂੰ ਤਿਆਰ ਹਾਂ। ਮੈਂ ਇਨਸ਼ਾਅੱਲਾ ਇਹਦੇ ਖਿਲਾਫ ਹਰ ਸੂਰਤ 'ਚ ਜਾਵਾਂ। ਅਸੀਂ ਭਾਅ ਜੀ ਨੂੰ ਪੁੱਛਦੇ ਹਾਂ ਵੀ ਤੁਹਾਡਾ ਕੀ ਮੁਤਾਲਬਾ ਵਾ, ਜਿਹੜਾ ਨਾ ਆਪਣੇ ਮਹਿਕਮੇ ਅੱਗੇ ਵੀ ਜਿਹੜਾ ਨਾ ਤੁਹਾਨੂੰ ਨਾ ਸਪੋਰਟ ਹੋ, ਭਾਅ ਜੀ ਨੇ ਦੱਸਿਆ ਤਾਂ ਹੈ ਵੀ ਮੈਨੂੰ ਸਪੂਰ ਮਹਿਕਮੇ ਦੀ ਸਪੋਰਟ ਆ, ਅਤੇ ਮੁਤਾਲਬਾ ਕੀ ਅਸੀਂ ਡਾਕਟਰ ਦੇ ਬਾਰੇ ਭਾਅ ਜੀ ਦਾ ਪੁੱਛਦੇ ਜ਼ਰਾ। ਭਾਅ ਜੀ ਮੇਰਾ ਮਹਿਕਮੇ ਮੇਰੇ ਨੂੰ ਪਹਿਲੇ ਹੀ ਯਾਨੀ ਕਿ ਪਤਾ ਵੀ ਹਰ ਚੀਜ਼ ਦਾ, ਉਹ ਮੇਰੀ ਸਪੋਰਟ ਵੀ ਕਰ ਰਹੇ ਆ, ਮੇਰੇ SSP ਸਾਹਿਬ ਮੇਰੇ ਮਗਰ ਲਾਹੌਰ ਡਾਕਟਰ ਹੋਸਪਿਟਲ ਵੀ ਗਏ ਆ, ਮੇਰੇ ਕੋਚ ਸਾਹਿਬ ਨੇ ਵੀ ਮੇਰੀ ਬਹੁਤ ਹੈਲਪ ਕੀਤੀ ਹੈ। ਉਸ ਤੋਂ ਬਾਅਦ ਹੁਣ ਮੇਰਾ ਇੱਕੋ ਹੀ ਮੁਤਾਲਬਾ ਜੀ ਕਿ ਇਹਦੇ ਖਿਲਾਫ FIR ਹੋਣੀ ਚਾਹੀਦੀ, ਜਿਹੜੀ ਇਹਦੀ ਸਜ਼ਾ ਬਣਦੀ ਆ ਉਹ ਇਹਨੂੰ ਦੇਣੀ ਚਾਹੀਦੀ। ਬਿਲਕੁਲ ਜੀ, ਇਹ ਗੱਲ ਹੋਣੀ ਚਾਹੀਦੀ ਆ। ਪੈਸੇ ਵੀ ਇੰਨੇ, 5 ਲੱਖ ਰੁਪਈਏ ਦੀ ਡਿਮਾਂਡ ਕੀਤੀ, ਫਿਰ 4.25 ਲੱਖ ਰੁਪਈਆ ਡਨ ਕੀਤਾ, ਪੈਸੇ ਵੀ ਲਏ, ਕੇਸ ਵੀ ਖਰਾਬ ਕੀਤਾ, ਲਮਕਾਈ ਰੱਖਿਆ। ਚਲੋ ਬੰਦੇ ਕੋਲ ਗਲਤੀ ਹੋ ਜਾਂਦੀ, ਇਨਸਾਨ ਕੋਈ ਮੁਸ਼ਕਲ ਨਹੀਂ, ਇਨਸਾਨ ਗਲਤੀ ਦਾ ਪੁਤਲਾ, ਡਾਕਟਰਾਂ ਕੋਲ ਹੋ ਜਾਂਦੀ ਵਾਧਾ ਘਾਟਾ, ਲੇਕਿਨ ਜੋ ਵਾਕਿਆ ਹੋ ਗਿਆ ਨਾ, ਇਹ ਉਹਨੇ ਜ਼ਿਆਦਤੀ ਕੀਤੀ ਹੈ। ਇਹ ਤੁਸੀਂ ਨਹੀਂ ਕਹਿ ਸਕਦੇ ਵੀ ਇਹ ਡਾਕਟਰਾਂ ਕੋਲ ਚਲੋ ਕੁਦਰਤੀ ਹੋ ਗਿਆ ਹੋਣਾ, ਤਾਂ ਚਲੋ ਅੱਲਾਹ ਦੀ ਦਾਤ ਲਓ ਜੋ ਵੀ ਹੋਣਾ, ਲੇਕਿਨ ਜੋ ਇਨਸਾਨ ਦੇ ਇਖਤਿਆਰ ਦੇ ਵਿੱਚ ਨਾ, ਇਨਸਾਨ ਨੂੰ ਵੀ ਆਪਣਾ ਇਖਤਿਆਰ ਦਾ ਇਸਤੇਮਾਲ ਸਹੀ ਕਰਨਾ ਚਾਹੀਦਾ। ਉਹਨੇ ਡਾਕਟਰ ਨੇ ਆਪਣੇ ਜਿਹੜਾ ਨਾ ਇਖਤਿਆਰ ਦਾ ਇਸਤੇਮਾਲ ਗਲਤ ਕੀਤਾ, ਮੈਂ ਨਹੀਂ ਆਖਾਂਗਾ, ਸਾਰੇ ਕਹਿਣਗੇ, ਕਿਉਂਕਿ ਤੁਸੀਂ ਆਪਣੇ ਮੂੰਹੋਂ ਸੁਣ ਲਿਆ ਵੀ ਜੋ ਉਹਨੇ ਇਹ ਕਹਾਣੀ ਫਿਲਮ ਬਣਾਈ ਵੀ ਇੱਕ ਓਪਰੇਸ਼ਨ ਦੇ ਦਰਮਿਆਨ ਇੱਕ ਵੇਨ ਨੂੰ ਨੁਕਸਾਨ ਹੋ ਗਿਆ, ਤੈਨੂੰ ਪਤਾ ਵੀ ਮੈਂ ਇਹਦਾ ਡਾਕਟਰ ਨਹੀਂ ਹਾਂ, ਮੇਰੇ ਵੱਸ 'ਚ ਨਹੀਂ ਹੈਗੀ, ਬਾਹਰੋਂ ਪ੍ਰਾਈਵੇਟ ਬੰਦੇ ਲਿਆ ਕੇ ਉਹ ਤੇਰ ਸਰਜਰੀ ਕਰਦਾ ਰਿਹਾ, ਉਹਨੇ 6 ਘੰਟੇ ਸਰਜਰੀ ਪੂਰੀ ਲੱਤ ਦੀ ਕਰ ਦਿੱਤੀ, ਦੁਬਾਰਾ ਦੂਸਰੇ ਦਿਨ ਵੀ ਦੋ ਦਿਨ ਸਰਜਰੀ ਕਰਦਾ ਰਿਹਾ, ਡਾਕਟਰ ਬਾਹਰੋਂ ਸੱਦ ਕੇ ਵੀ ਮੈਂ ਇਹ ਗਲਤੀ ਨੂੰ ਆਪਣੀ ਨੂੰ ਸਹੀ ਕਰ ਲਵਾਂ, ਲੇਕਿਨ ਉਹ ਡਾਕਟਰ ਇਹਦਾ ਹੈ ਹੀ ਨਹੀਂ ਸੀਗਾ, ਲੇਕਿਨ ਉਹਨੇ ਬਹੁਤ ਜ਼ਿਆਦਤੀ ਕੀਤੀ ਆ। ਅਤੇ ਅਸੀਂ ਜਿਹੜਾ ਨਾ ਅਪੀਲ ਕਰਦੇ ਹਾਂ, ਅਤੇ ਉਹ ਇਨਸ਼ਾਅੱਲਾ ਤਾਲਾ ਅਸੀਂ ਉਹਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ। ਅਤੇ ਅਸੀਂ ਪੁੱਛਦੇ ਹਾਂ ਵੀ ਭਾਅ ਜੀ ਨੂੰ ਹੁਣ ਤੱਕ ਇਹ ਮੇਰੇ ਭਾਈ ਨੇ, ਦੋਸਤ ਨੇ, ਤਲਕ ਵਾਲੇ ਨੇ, ਕਿੰਨੇ ਜਿਹੜਾ ਇਹਦੇ ਨਾਲ ਖੜਾ ਵਾ, ਇਹਦੇ ਨਾਲ ਸਪੋਰਟ ਕੀਤੀ, ਜਿਹਨੇ ਹੁਣ ਤੱਕ ਇਹਦੇ ਨਾਲ ਤੱਕ ਜਿਹੜਾ ਮੋਢਾ ਲਾਇਆ ਵਾ ਭਰਾ ਦੇ ਨਾਲ, ਉਹ ਅਸੀਂ ਪੁੱਛਦੇ ਵੀ ਕਿਹੜੇ ਭਰਾ ਨੇ ਹੁਣ ਤੱਕ ਸਪੋਰਟ ਮੋਢਾ ਲਾਇਆ ਤੇਰੇ ਨਾਲ। ਭਾਅ ਜੀ ਸਪੋਰਟ ਤਾਂ ਮੈਨੂੰ ਤਕਰੀਬਨ ਸਾਰੇ ਕਬੱਡੀ ਭਰਾਵਾਂ ਦੀ ਆ, ਜਿੰਨੇ ਵੀ ਪਲੇਅਰ ਨੇ ਮੇਰੇ ਭਰਾ, ਉਹਨਾਂ ਸਾਰਿਆਂ ਦੀ ਸਪੋਰਟ ਆ ਮੈਨੂੰ। ਬਾਕੀ ਉਸਤਾਦ ਤਾਂ ਫਿਰ ਉਸਤਾਦ ਹੀ ਹੁੰਦਾ ਭਾਅ ਜੀ, ਉਸਤਾਦ ਮੇਰਾ ਭਾਅ ਜੀ ਪਹਿਲੇ ਦਿਨ ਵੀ ਮੇਰੇ ਨਾਲ ਸੀ ਉੱਥੇ ਓਪਰੇਸ਼ਨ 'ਤੇ, ਬਾਹਰ ਖੜਾ ਰਿਹਾ, ਦੂਸਰੇ ਦਿਨ ਵੀ ਉਹ ਗਿਆ, ਲਾਹੌਰ ਵੀ ਗਿਆ, ਜਿੰਨੇ ਯੋਗ ਹੈਗਾ ਸੀ ਭਾਅ ਜੀ। ਇਨਸਾਨ ਦੀ ਕੋਸ਼ਿਸ਼ ਹੁੰਦੀ ਹੈ, ਉਸਤਾਦ ਮੇਰੇ ਨੇ ਮੇਰੇ ਲਈ ਬਹੁਤ ਕੋਸ਼ਿਸ਼ ਕੀਤੀ ਹੈ। ਬਾਕੀ ਇਹ ਆ ਕਿ ਕਬੱਡੀ ਦਾ ਸਹੀ ਅਗਰ ਦੇਖਿਆ ਜਾਏ ਨਾ, ਜੇ ਮੁੱਲ ਪਾਉਣ ਵਾਲੀ ਗੱਲ ਕਰੀਏ ਭਾਅ ਜੀ, ਬਹੁਤ ਵੱਡੀ ਗੱਲ ਆ, ਲੇਕਿਨ ਮੈਂ ਇਸ ਚੀਜ਼ ਨੂੰ ਅੱਛਾ ਨਹੀਂ ਸੀ ਸਮਝਦਾ, ਨਾ ਮੈਂ ਪੂਰੀ ਕਬੱਡੀ ਦੀ ਲਾਈਫ 'ਚ ਕੀਤਾ ਸੀ। ਕੋਈ ਮਸਲਨ ਕਿ ਪੇਜ ਵਾਲਾ ਬੰਦਾ ਕਹਿ ਦੇ ਜਾਂ ਕੋਈ ਬੰਦਾ ਵੀ ਕਹਿ ਦੇ ਪਾਕਿਸਤਾਨ 'ਚ, ਕਿ ਕਿਸੇ ਬੰਦੇ ਕੋਲ ਮਿਸਾਲ ਤੌਰ ਕੋਈ ਕਿਸੇ ਕਿਸਮ ਦੀ ਡਿਮਾਂਡ ਜਾਂ ਕੋਈ ਗੱਲ ਕੋਈ ਬਾਤ,
ਭਾਜੀ ਬਲਾਲ ਅਸਲਮ ਗਿੱਲ ਰਾਇਲ ਕਿੰਗ USA ਵਾਲੇ ਉਸਤਾਦ ਤਾਂ ਚਲੋ ਮੇਰਾ ਉਸਤਾਦ ਆ ਉਹ ਤਾਂ ਸਾਡਾ ਇੱਕ ਘਰ ਆ ਜੀ ਫੈਮਿਲੀ ਮੈਂਬਰ ਸਿਸਟਮ ਆ ਸਾਡਾ ਇੱਕ ਉਸਤਾਦ ਤਾਰਾ ਹਾਂਜੀ ਉਸਤਾਦ ਤਾਰਾ ਜੀ ਅਤੇ ਬਲਾਲ ਅਸਲਮ ਗਿੱਲ ਰਾਇਲ ਕਿੰਗ ਭਾਜੀ ਛੱਬੇ ਹਥਿਆੜੇ ਦਾ ਯਾਨੀ ਕਿ ਜਿਹੜਾ ਕਲੱਬ ਆ ਉਹਨਾਂ ਨਾਲ ਭਾਜੀ ਮੈਂ ਕਿਸੇ ਕਿਸਮ ਦਾ ਯਾਨੀ ਕਿ ਉਹਨਾਂ ਦਾ ਇੱਥੇ ਰਾਇਲ ਕਿੰਗ ਦੇ ਮੈਚ ਮੈਂ ਖੇਲੇ ਆ ਕੋਈ ਉਹਨਾਂ ਦਾ ਬਾਹਰੋਂ ਕਲੱਬ ਲੈਣੀ ਮੈਂ ਖੇਲਿਆ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਭਾਜੀ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਉਹ ਫੌਰੀ ਤੌਰ 'ਤੇ ਮੇਰੇ ਕੋਲ ਪਹੁੰਚੇ ਆ ਉਸ ਤੋਂ ਬਾਅਦ ਭਾਈ ਫਜ਼ਲਿਆ ਗੁੱਜਰ ਭਾਈ ਇਰਫਾਨ ਹੈਦਰ ਇਹਨਾਂ ਦੇ ਕੁਛ ਦੋਸਤ ਸੀਗੇ ਉਹਨਾਂ ਨੇ ਭਾਈ ਇਹਨਾਂ ਨੂੰ ਫੌਰੀ ਤੌਰ 'ਤੇ ਮੇਰੇ ਕੋਲ ਭੇਜਿਆ ਹਾਂਜੀ ਹਾਂਜੀ ਭਾਈ ਸ਼ਫੀਕ ਚਿਸ਼ਤੀ ਇਹ ਬੰਦੇ ਮੇਰੇ ਕੋਲ ਫੌਰੀ ਤੌਰ 'ਤੇ ਪਹੁੰਚਿਆ ਕਿ ਅਸੀਂ ਹਾਜ਼ਰ ਹਾਂ ਭਾਈ ਸਾਡੇ ਲਈ ਕੀ ਹੁਕਮ ਆ ਸਾਨੂੰ ਦੱਸ ਉਸ ਤੋਂ ਬਾਅਦ ਚੌਰੀ ਮੁਨੀਰ ਗੁੱਜਰ ਆ ਸਵੀਡਨ ਤੋਂ ਉਹਨਾਂ ਨੇ ਭਾਜੀ ਡਾਇਰੈਕਟਲੀ ਤੌਰ 'ਤੇ ਮੇਰੇ ਨਾਲ ਰਾਬਤਾ ਕੀਤਾ ਫੌਰੀ ਜਿਸ ਤਰ੍ਹਾਂ ਵੀ ਕੀਤਾ ਉਹਨਾਂ ਨੇ ਹਾਲਾਂਕਿ ਮੇਰੇ ਕੋਲ ਫੋਨ ਨਹੀਂ ਸੀ ਹੁੰਦਾ ਉਹਨਾਂ ਨੇ ਕਿਹਾ ਭਲਵਾਨ ਤੂੰ ਟੈਨਸ਼ਨ ਨਹੀਂ ਲੈਣੀ ਅਗਰ ਤੇਰੀ ਲੱਤ ਚਲੀ ਵੀ ਗਈ ਆ ਤੂੰ ਰੋਣਾ ਨਹੀਂ ਟੈਨਸ਼ਨ ਨਹੀਂ ਲੈਣੀ ਰੋਣ ਭਾਜੀ ਆਉਂਦਾ ਵਾ ਇਹਦੇ 'ਚ ਕੋਈ ਸ਼ੱਕ ਨਹੀਂ ਜਿਸ ਇਨਸਾਨ ਦਾ ਇੱਕ ਅਜ਼ਾ ਜਾਣਾ ਵਾ ਉਹਨੇ ਰੋਣਾ ਹੀ ਰੋਣਾ ਵਾ ਖਾ ਮੈਂ ਵਾਂ ਕੋਈ ਵੀ ਆ ਲੇਕਿਨ ਭਾਈ ਸ਼ਫਾਕ ਮੱਲੀ ਉਹਨਾਂ ਨੇ ਵੀ ਮੇਰੇ ਨਾਲ ਫੋਨ 'ਤੇ ਵੀ ਰਾਬਤਾ ਕੀਤਾ ਗੱਲ ਅਫਸੋਸ ਵੀ ਕੀਤੀ ਬਲਕਿ ਉਹ ਉਹਨਾਂ ਫੋਨ ਕੀਤਾ ਸੀ ਉਹ ਆ ਵੀ ਰਹੇ ਆ ਕਹਿੰਦੇ ਮੈਂ ਤੇਰੇ ਕੋਲ ਘਰ ਆ ਰਿਹਾ ਭਾਈ ਫਰੂਕ ਨੇ ਮੇਰੇ ਦੋਸਤ ਅਮੈਰੀਕਾ ਤੋਂ ਚੌਰੀ ਇਮਰਾਨ ਚਾਹ ਲਾ ਇਹ ਬੰਦੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ ਇਹਨਾਂ ਕਿਹਾ ਅਸੀਂ ਤੇਰੇ ਨਾਲ ਹਾਂ ਟੈਨਸ਼ਨ ਨਹੀਂ ਲੈਣੀ ਦੇਖੋ ਭਾਅ ਜੀ ਇੱਕ ਹੌਸਲਾ ਹੁੰਦਾ ਬੰਦੇ ਨੂੰ ਕਿ ਮੈਂ 18 ਸਾਲ ਕਬੱਡੀ 'ਚ ਰਿਹਾ ਅਤੇ ਮੇਰੇ ਨਾਲ ਅੱਜ ਆਹ ਮੇਰੇ 'ਤੇ ਟਾਈਮ ਆ ਗਿਆ ਕਿ ਮੇਰੇ ਨਾਲ ਕੋਈ ਨਹੀਂ ਲੇਕਿਨ ਕਬੱਡੀ ਦੇ ਇਹ ਬੰਦੇ ਜਿਹੜੇ ਆ ਜਾਂ ਕੋਈ ਮਿਸਿੰਗ ਵੀ ਹੋ ਗਈ ਬੰਦੇ ਕਿਸੇ ਦੀ ਮਿਸਾਲ ਤੌਰ ਨਹੀਂ ਵੀ ਜੇਨ 'ਚ ਰਿਹਾ ਜਿਹੜੇ ਜਿਹੜੇ ਬੰਦੇ ਨੇ ਇਹਨਾਂ ਨੇ ਮੈਨੂੰ ਪੂਰਾ ਭਾਅ ਜੀ ਮੋਢਾ ਲਾ ਕੇ ਇਹਨਾਂ ਮੈਨੂੰ ਹੌਸਲਾ ਸਿਰਜੀ ਕੀਤੀ ਇਹਨਾਂ ਕਹਾ ਟੈਨਸ਼ਨ ਨਹੀਂ ਲੈਣੀ ਭਾਈ ਇਮਰਾਨ USA ਵਾਲੇ ਚੌਰੀ ਇਮਰਾਨ ਭਾਈ ਇਮਰਾਨ ਚੌਰੀ ਇਮਰਾਨ ਸਾਹਿਬ ਹਾਂਜੀ USA ਉਹਨਾਂ ਵੀ ਭਾਈ ਮੈਨੂੰ ਕਾਲ ਵੀ ਕੀਤੀ ਹੈ ਮੈਨੂੰ ਰਾਬਤਾ ਵੀ ਕੀਤਾ ਉਹਨਾਂ ਕਹਾ ਭਾਈ ਟੈਨਸ਼ਨ ਨਹੀਂ ਲੈਣੀ ਅਸੀਂ ਆਵਾਂਗੇ ਵੀ ਤੇਰੇ ਕੋਲ ਜੇ ਕਿਸੇ ਚੀਜ਼ ਜ਼ਰੂਰਤ ਆ ਸਾਨੂੰ ਹੁਕਮ ਕਰ ਮੈਂ ਕਿਹਾ ਨਹੀਂ ਭਾਅ ਜੀ ਕਿਸੇ ਦੀ ਜ਼ਰੂਰਤ ਨਹੀਂ ਗੱਲ ਇਹ ਆ ਕਿ ਭਾਅ ਜੀ ਕਬੱਡੀ ਸਾਡਾ ਇੱਕ ਘਰ ਸੀ ਕਬੱਡੀ ਵਾਲਿਆਂ ਨੇ ਆਪਣਾ ਬਿਲਕੁਲ ਹੱਕ ਅਦਾ ਕੀਤਾ ਕਬੱਡੀ ਵਾਲਿਆਂ 'ਤੇ ਮੈਨੂੰ ਕੋਈ ਕਿਸੇ ਕਿਸਮ ਦਾ ਕੋਈ ਗਿਲਾ ਸ਼ਿਕਵਾ ਨਹੀਂ ਹੈ ਨਾ ਕਿਸੇ ਪਲੇਅਰ ਅਤੇ ਨਾ ਕਿਸੇ ਪ੍ਰਮੋਟਰ ਦੇ ਭਾਅ ਜੀ ਅਗਰ ਮੈਂ 18 ਸਾਲ ਕਬੱਡੀ 'ਚ ਰਿਹਾ ਕਬੱਡੀ ਨੇ ਆਪਣਾ ਹੱਕ ਅਦਾ ਕਰਤਾ ਭਾਅ ਜੀ ਮੈਨੂੰ ਦੱਸ ਦਿੱਤਾ ਕਿ ਤੂੰ ਜਿੱਥੇ ਇੱਕ ਲਾਈਫ ਦਾ ਇੱਕ ਹਿੱਸਾ ਗਦਾ ਰਿਹਾ ਨਾ ਉਹ ਲੋਕ ਤੈਨੂੰ ਯਾਦ ਕਰਦੇ ਆ ਇਹਨਾਂ ਲੋਕਾਂ ਦੀ ਵਜ੍ਹਾ ਤੋਂ ਅੱਜ ਮੈਨੂੰ ਹਰ ਜਗ੍ਹਾ 'ਚ ਭਾਅ ਜੀ ਲੋਕਾਂ ਨੇ ਮੇਰਾ ਅਫਸੋਸ ਕੀਤਾ ਲੋਕ ਰੋਏ ਨੇ ਮੇਰੇ ਲਈ ਆਵਾਜ਼ ਬੁਲੰਦ ਕੀਤੀ ਆ ਕਿ ਸਾਡੇ ਇੱਕ ਸਪੋਰਟਸਮੈਨ ਦੇ ਨਾਲ ਇਹ ਜ਼ਿਆਦਤੀ ਹੋਈ ਆ ਬੜੀ ਹੈਲਪ ਕੀਤੀ ਆ ਬੜੀ ਹੈਲਪ ਕੀਤੀ ਆ ਇਹਨਾਂ ਬੰਦਿਆਂ ਨੇ ਮੇਰੀ ਕਿ ਇਹਦੇ ਨਾਲ ਜ਼ਿਆਦਤੀ ਹੋਈ ਆ ਅੱਛਾ ਅਸੀਂ ਭਾਈ ਨਾਸਰ ਨੂੰ ਇਹਦੇ ਹਵਾਲੇ ਨਾਲ ਭਾਈ ਨਾਸਰ ਨਾਲ ਗੱਲਬਾਤ ਕਰਦੇ ਹਾਂ ਵੀ ਭਾਈ ਨਾਸਰ ਹੁਣ ਤਾਂ ਮਸਲਾ ਤੁਸੀਂ ਕੋਈ ਭਾਈ ਕੋਈ ਮੈਸੇਜ ਦੇਣਾ ਚਾਹੋ ਤਾਂ ਜ਼ਰਾ ਕੋ ਮੈਸੇਜ ਦਿਓ ਸਾਨੂੰ ਆਵਾਮ ਤੱਕ ਪਹੁੰਚਾਉਣਾ ਚਾਹੁੰਦੇ ਤਾਂ ਮੈਸੇਜ ਪਹੁੰਚਾਓ ਭਾਅ ਜੀ ਮੈਸੇਜ ਇਹ ਹੀ ਹੈ ਕਿ ਆਵਾਮ ਦਾ ਬਹੁਤ ਸ਼ੁਕਰੀਆ ਬਹੁਤ ਹੈਲਪ ਕੀਤੀ ਮਸਲ ਭਾਈ ਤਾਂ ਉੱਥੇ ਸੀਗੇ ਨਾ ਮੋਬਾਇਲ ਇਹਨਾਂ ਦਾ ਵੀ ਮੇਰੇ ਕੋਲ ਸੀਗਾ ਬਹੁਤ ਕਾਲਾਂ ਆ ਰਹੀਆਂ ਸੀ ਲੋਕ ਦੁਆ ਵੀ ਕਰਦੇ ਸੀਗੇ ਲੇਕਿਨ ਭਾਅ ਜੀ ਅਸੀਂ ਇਨਸ਼ਾਅੱਲਾ ਸਾਮਾ ਸਵੀ ਦੇ ਖਿਲਾਫ਼ ਚੱਲਣਾ ਪੂਰੇ ਭਾਰ ਨਾਲ ਚੱਲਣਾ ਅੱਲਾ ਦੇ ਹੁਕਮ ਨਾਲ ਆਵਾਮ ਜਿੱਦਾਂ ਸਾਡਾ ਅੱਗੇ ਸਾਥ ਦਿੱਤਾ ਨਾ ਇੱਦਾਂ ਸਾਡਾ ਸਾਥ ਦੇ ਸਰ ਕਿਉਂਕਿ ਸਾਡੇ ਨਾਲ ਜ਼ਿਆਦਤੀ ਕੀਤੀ ਹੈ ਨਹੀਂ ਭਾਅ ਜੀ ਕਿ ਬਹੁਤ ਸਾਡਾ ਫੋਨ ਤੱਕ ਨਹੀਂ ਭਾਅ ਜੀ ਉਹਨੇ ਸੁਣਿਆ ਉਹ ਅਲੀ 'ਚ ਅਲੀ ਦਾ ਨੰਬਰ ਦੇ ਤਾ ਅਲੀ ਵੀ ਦਿਲ ਕਰਦਾ ਸੁਣ ਲੈਂਦਾ ਸੀ ਇੱਕ ਦਿਨ ਉਹਨੂੰ ਜਦੋਂ ਫਸਟ ਟਾਈਮ ਹੋਇਆ ਨਾ 20-25 ਕਾਲਾਂ ਕੀਤੀਆਂ ਅਤੇ ਮੁੜ ਕੇ ਜਦੋਂ ਬਾਅਦ 'ਚ ਇੱਕ ਕਾਲ ਉਹਨੇ ਯੈਸ ਕੀਤੀ ਸੀਗਾ ਤੈਨੂੰ ਇੰਨੀ ਕਾਲਾਂ ਕੀਤੀਆਂ ਕਹਿੰਦਾ ਮੈਨੂੰ ਤਾਂ ਆਈ ਨਹੀਂ ਕਾਲ ਅਸੀਂ ਇਨਸ਼ਾਅੱਲਾ ਇਹਦੇ ਖਿਲਾਫ਼ ਚੱਲਣਾ ਭਾਅ ਜੀ ਆਵਾਮ ਨੇ ਅੱਗੇ ਵੀ ਬਹੁਤ ਆਵਾਮ ਪਿਆਰ ਦਿੱਤਾ ਬਹੁਤ ਨਾਲ ਚੱਲੀ ਸਾਡੇ ਅਸੀਂ ਇਨਸ਼ਾਅੱਲਾ ਇਹਦੇ ਖਿਲਾਫ਼ ਚੱਲਣਾ ਸਾਡਾ ਸਾਥ ਦੇਣਾ ਸਾਡੀ ਇਹੀ ਅਪੀਲ ਆ ਲੱਕੀ ਭਾਈ ਲੱਕੀ ਭਾਈ ਨੇ ਵੀ ਨਾ ਇੰਟਰਵਿਊ ਉਹਨੇ ਵੀ ਤੁਹਾਡੇ ਹਵਾਲੇ ਨਾਲ ਗੱਲਬਾਤ ਕੀਤੀ ਸੀ ਕਿ ਉਹਦੇ ਨਾਲ ਤੁਹਾਡੀ ਗੱਲਬਾਤ ਕੋ ਹੋਈ ਕੋ ਆਈ ਰਾਬਤਾ ਛਾਪਤਾ ਉਹਦੇ ਨਾਲ ਤੁਹਾਡਾ ਭਾਅ ਜੀ ਮੈਂ ਲੱਕੀ ਭਾਈ ਦਾ ਨਾ ਉਹ ਦੇਖਿਆ ਜਿਹੜਾ ਉਹਨਾਂ ਨੇ ਪਾਇਆ ਵੀਡੀਓ ਪਾਈ ਹਾਂਜੀ ਵੀਡੀਓ ਪਾਈ ਆ ਲੇਕਿਨ ਚਲੋ ਉਹਨਾਂ ਕੋਲ ਮੇਰਾ ਨੰਬਰ ਨਹੀਂ ਹੈ ਜਾਂ ਜਿਸ ਤਰ੍ਹਾਂ ਵੀ ਆ ਉਹਨਾਂ ਨੇ ਮੇਰੇ ਲਈ ਆਵਾਜ਼ ਬੁਲੰਦ ਕੀਤੀ ਆ ਉਹਨਾਂ ਨੇ ਕਬੱਡੀ ਦਾ ਕਰਕੇ ਕੀਤੀ ਆ ਕਿ ਪਲੇਅਰ ਸੀ ਸਾਡੇ ਤੋਂ ਸੀਨੀਅਰ ਪਲੇਅਰ ਸੀ ਕਬੱਡੀ ਦਾ ਅਤੇ ਉਹਨਾਂ ਨੂੰ ਅਹਿਸਾਸ ਸੀ ਸਾਡਾ ਮੈਂ ਉਹਨਾਂ ਦਾ ਵੀ ਥੈਂਕਸ ਕਰਦਾ ਕਿ ਜਿਹੜਾ ਉਹਨਾਂ ਨੇ ਇੰਨੀ ਮੇਰੇ ਲਈ ਆਵਾਜ਼ ਬੁਲੰਦ ਕੀਤੀ ਕਿ ਸਾਡੇ ਕਬੱਡੀ ਪਲੇਅਰ ਨਾਲ ਜ਼ਿਆਦਤੀ ਹੋਈ ਆ ਉਹਦੇ ਨਾਲ ਇਹ ਮਸਲਾ ਬਣਿਆ ਬਿਲਕੁਲ ਅਸੀਂ ਬਿਲਕੁਲ ਬਹੁਤ ਵਧੀਆ ਲੱਗਿਆ ਭਾਅ ਜੀ ਨੇ ਗੱਲਾਂ ਕੀਤੀਆਂ ਪਾਕਿਸਤਾਨ ਦੇ ਸਾਰੇ ਪ੍ਰਮੋਟਰਾਂ ਨੇ ਭਾਅ ਜੀ ਨਾਲ ਰਾਬਤੇ ਵੀ ਕੀਤੇ
ਔਰ ਭਾਜੀ ਦੇ ਨਾਲ ਮੋਢਾ ਲਾਉਣ ਦੀ ਵੀ ਗੱਲ ਕੀਤੀ ਜਾਂ ਮੋਢਾ ਲਾਇਆ ਵੀ ਆ ਭਾਈ ਖੜ੍ਹੇ ਭਾਈ ਦੇ ਨਾਲ ਅਤੇ ਅਸੀਂ ਪਾਕਿਸਤਾਨ ਦੇ ਵੀ ਪ੍ਰਮੋਟਰ ਜਿੰਨੇ ਵੀ ਆ ਕਬੱਡੀ ਦੇ ਔਰ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਕਬੱਡੀ ਦੇ ਪ੍ਰਮੋਟਰ ਆ ਇਹ ਭਾਜੀ ਵੱਲੋਂ ਨਹੀਂ ਮੈਸੇਜ ਹੈਗਾ ਸਾਡੇ ਵੱਲੋਂ ਮੈਸੇਜ ਹੈਗਾ ਵਾ ਇੱਕ ਭਰਾਵਾਂ ਵੱਲੋਂ ਮੈਸੇਜ ਆ ਅਸੀਂ ਹਮੇਸ਼ਾ ਕਬੱਡੀ ਦੇ ਹਵਾਲੇ ਨਾਲ ਹੀ ਗੱਲ ਕੀਤੀ ਔਰ ਹੱਕ ਸੱਚ ਦੀ ਗੱਲ ਕੀਤੀ ਆ ਔਰ ਕਬੱਡੀ ਦੇ ਬਿਹਤਰੀ ਵਾਸਤੇ ਗੱਲ ਕੀਤੀ ਆ ਸਾਡੇ ਭਰਾ ਨੂੰ ਬਹੁਤ ਕਬੱਡੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਅਤੇ ਅਸੀਂ ਪਾਕਿਸਤਾਨ ਦੇ ਔਰ ਪੂਰੀ ਦੁਨੀਆ ਦੇ ਪ੍ਰਮੋਟਰਾਂ ਨਾਲ ਇਹ ਅਪੀਲ ਕਰਾਂਗੇ ਵੀ ਭਰਾ ਦੇ ਨਾਲ ਖੜ੍ਹੇ ਹੋਵੋ ਭਰਾ 'ਤੇ ਟਾਈਮ ਆ ਹੁਣ ਅਤੇ ਹਮੇਸ਼ਾ ਇਸ ਤਰ੍ਹਾਂ ਹੀ ਖੜ੍ਹੇ ਹੋਣਾ ਚਾਹੀਦਾ ਵਾ ਕਿਸੇ ਪਲੇਅਰ ਨੂੰ ਸੱਟ ਵੀ ਲੱਗ ਜਾਵੇ ਅਤੇ ਉਹਦੇ ਨਾਲ ਵੀ ਖੜ੍ਹਾ ਹੋਣਾ ਚਾਹੀਦਾ ਵਾ ਪਲੇਅਰ ਨੂੰ ਜਦੋਂ ਸੱਟ ਲੱਗ ਜਾਂਦੀ ਆ ਫਿਰ ਉਹਦੇ ਘਰ ਵਾਲਿਆਂ ਨੂੰ ਪਤਾ ਲੱਗਦਾ ਉਹ ਜਾਂ ਉਹਦੇ 'ਤੇ ਬੀਤਦੀ ਆ ਜਦੋਂ ਖੇਡਦਾ ਹੁੰਦਾ ਵਾ ਉਦੋਂ ਸਾਰਿਆਂ ਨੂੰ ਚੰਗਾ ਲੱਗਦਾ ਹੁੰਦਾ ਵਾ ਉਦੋਂ ਹਰ ਬੰਦੇ ਨੂੰ ਪਤਾ ਲੱਗਦਾ ਵੀ ਬੰਦਾ ਕਬੱਡੀ ਖੇਡਣ ਡਿਆ ਵਾ ਬਹੁਤ ਅੱਛਾ ਖੇਡਦਾ ਲੇਕਿਨ ਪਲੇਅਰਾਂ ਦੇ ਖਰਚੇ ਵੀ ਇੰਨੇ ਆ ਨੁਕਸਾਨ ਵੀ ਇੰਨੇ ਆ ਬਾਈ ਇਹ ਉਹਨਾਂ ਨੂੰ ਪਤਾ ਘਰ ਵਾਲਿਆਂ ਨੂੰ ਵੀ ਕਿੱਦਾਂ ਪਲੇਅਰ ਤਿਆਰ ਹੁੰਦਾ ਅਤੇ ਕਿੰਨੀ ਟਾਈਮ ਲੱਗਦਾ ਅਤੇ ਕਿੰਨੀਆਂ ਸਦੀਆਂ 'ਚ ਜਾ ਕੇ ਖਾਨਦਾਨਾਂ ਦੇ ਵਿੱਚੋਂ ਜਾ ਕੇ ਇੱਕ ਪਲੇਅਰ ਤਿਆਰ ਹੁੰਦਾ ਕਈ ਪਿੰਡ ਦੇ ਵਿੱਚ ਵੀਹ ਮੁੰਡੇ ਖੇਡਦੇ ਆ ਮਿਹਨਤ ਕਰਦੇ ਬਹੁਤ ਜ਼ਿਆਦਾ ਪਰ ਅੱਲਾਹ ਤਾਲਾ ਜਿਹਨੂੰ ਤਾਅ ਕਰਦਾ ਜਿਹਦੀ ਮਿਹਨਤ ਹੁੰਦੀ ਹੈ ਅੱਲਾਹ ਤਾਲਾ ਉਹਨੂੰ ਉੱਪਰ ਲੈ ਕੇ ਜਾਂਦਾ ਅਤੇ ਅਸੀਂ ਪੂਰੇ ਜਿੰਨੇ ਵੀ ਸਾਡੇ ਵਰਲਡ ਦੇ ਪ੍ਰਮੋਟਰ ਨੇ ਪਲੇਅਰ ਵੀ ਆ ਅਤੇ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਾਂਗੇ ਅਪੀਲ ਵੀ ਕਰਾਂਗੇ ਵੀ ਭਰਾ ਦੇ ਨਾਲ ਖੜ੍ਹੋ ਔਰ ਪਾਕਿਸਤਾਨ ਦੇ ਕਿ ਪੂਰੀ ਦੁਨੀਆ ਦੇ ਪਲੇਅਰਾਂ ਨਾਲ ਹੀ ਇੰਜੀ ਖੜ੍ਹੇ ਹੋਣਾ ਚਾਹੀਦਾ ਮੈਂ ਅਗਲੇ ਦਿਨ ਲਾਲਾ ਬੈਦੁੱਲਾ ਕੰਬੋ ਅਸੀਂ ਬੈਠੇ ਗੱਲ ਕਰਦੇ ਉਹਨੇ ਕਿਹਾ 2012 ਦੇ ਵਿੱਚ ਅਸੀਂ ਖੇਡਦੇ ਹਾਂ ਇੱਕ ਪਲੇਅਰ ਦੇ ਮਣਕੇ ਦਾ ਧਾਗੇ ਟੁੱਟ ਗਏ ਤਾਂ ਉਹਨੇ ਕਿਹਾ 1.5 ਸਾਲ ਯੂਰਪ ਦੀਆਂ ਸਾਰੀਆਂ ਫੈਡਰੇਸ਼ਨਾਂ ਨੇ ਉਹਦਾ ਇਲਾਜ ਵੀ ਕਰਾਇਆ ਅਤੇ ਔਰ ਉਹਦੇ ਘਰ ਉਹਨਾਂ ਨੇ 8.5 ਕਰੋੜ ਰੁਪਈਆ ਉਹਦੇ ਘਰ ਉਹਨਾਂ ਨੇ ਫੈਡਰੇਸ਼ਨਾਂ ਨੇ ਇਕੱਠੇ ਕਰਕੇ ਦਿੱਤੇ ਲੇਕਿਨ ਇਹ ਆ ਵੀ ਉਹਦਾ ਨੁਕਸਾਨ ਤਾਂ ਨਹੀਂ ਕੋਈ ਪੂਰਾ ਕਰ ਸਕਦਾ ਲੇਕਿਨ ਇਹ ਆ ਵੀ ਉਹਦੇ ਵਾਸਤੇ ਉਹਦੀ ਜ਼ਿੰਦਗੀ ਆਸਾਨ ਹੋ ਸਕਦੀ ਆ ਤੁਹਾਡੀ ਥੋੜ੍ਹੀ ਜਿਹੀ ਸਪੋਰਟ ਨਾਲ ਅਗਲੇ ਦੀ ਜ਼ਿੰਦਗੀ ਆਸਾਨ ਹੋ ਸਕਦੀ ਆ ਇਹ ਸਾਡੀ ਅਪੀਲ ਆ ਸਾਰੇ ਭਰਾਵਾਂ ਅੱਗੇ ਅਤੇ ਅਸੀਂ ਪੁੱਛਣਾ ਚਾਹੁੰਦਾ ਵੀ ਹੋਰ ਵੀ ਪ੍ਰਮੋਟਰ ਨੇ ਇਹਨਾਂ ਦੇ ਜਿਹੜੇ ਕੋਚ ਸਾਹਿਬਾਨ ਨੇ ਅਤੇ ਉਹਨਾਂ ਦੇ ਹਵਾਲੇ ਨਾਲ ਵੀ ਕਿੰਨੇ ਕਿੰਨੇ ਆ ਕੇ ਤੁਹਾਨੂੰ ਆ ਕੇ ਕੋਈ ਗੱਲਬਾਤ ਕੋ ਹੌਸਲਾ ਅਫਜ਼ਾਈ ਹੌਸਲਾ ਅਫਜ਼ਾਈ ਭਾਅ ਜੀ ਬਸ ਇਹ ਜਿਹੜਾ ਤੁਹਾਨੂੰ ਦੱਸਿਆ ਤੁਸੀਂ ਭਾਅ ਜੀ ਕਲੱਬ ਖੇਡਦੇ ਰਹੇ ਹੋ ਮਤਲਬ ਤੁਸੀਂ ਇੱਥੇ ਤੁਹਾਡਾ ਆਪਣਾ ਜ਼ਾਤੀ ਕਲੱਬ ਸੀ ਸਈਦ ਬਾਰੀ ਗੁਜਰ ਕਬੱਡੀ ਕਲੱਬ ਸਾਂਝਾ ਪੰਜਾਬ ਵੀ ਸੀ ਹੋਰ ਵੀ ਸੀ ਤੁਹਾਡੇ ਕਲੱਬ ਜਿੰਨਾ ਵੱਲੋਂ ਤੁਸੀਂ ਖੇਡਦੇ ਰਹੇ ਹੋ ਕਿਹੜੇ ਕਿਹੜੇ ਕਲੱਬਾਂ ਵਾਲਿਆਂ ਨੇ ਤੁਹਾਨੂੰ ਸਪੋਰਟ ਕੀਤਾ ਭਾਅ ਜੀ ਸ਼ਹੀਦ ਬਾਰੀ ਗੁਜਰ ਕਬੱਡੀ ਕਲੱਬ ਇਹ ਤਾਂ ਸਾਡਾ ਘਰ ਦਾ ਕਲੱਬ ਸੀ ਬਣਾਏ ਅਸੀਂ ਹਾਂ ਜੀ ਫਸਟ ਮੈਂਬਰ ਮੈਂ ਹੀ ਆਉਂਦਾ ਜੀ ਅਤੇ ਉਹ ਸਾਡਾ ਘਰ ਦਾ ਕਲੱਬ ਸੀ ਰਹਿ ਗਈ ਗੱਲ ਸਾਂਝੇ ਪੰਜਾਬ ਦੀ ਉਹ ਚੌਧਰੀ ਜਵੇਦ ਗੋਪੇ ਰਾਵ ਆ ਉਹ ਵੈਸੇ ਹੀ ਆਪਣੇ ਨਾਲ ਰਾਬਤੇ 'ਚ ਆ ਭਰਾ ਆਪਣਾ ਜਾਂ ਇਮਰਾਨ ਚਾਹਲ ਆ ਭਾਈ ਸ਼ਮਸ ਹੁਣੀ ਆ ਉਹ ਭਾਈ ਆ ਵੱਡੇ ਉਹ ਫੋਨ ਕਰਦੇ ਵੀ ਆ ਲੇਕਿਨ ਫਿਰ ਉਹ ਟੈਨਸ਼ਨ ਦੇ ਨਾਲ ਉਹ ਵੀ ਰੋਂਦੇ ਆ ਮੈਂ ਵੀ ਰੋਂਦਾ ਅਤੇ ਉਹ ਆਏ ਵੀ ਆ ਮੇਰੇ ਕੋਲ ਬਲਕਿ ਹੁਣ ਵੀ ਆ ਰਹੇ ਆ ਰਸਤੇ 'ਚ ਫੋਨ ਕੀਤਾ ਸੀ ਕਿ ਅਸੀਂ ਆ ਰਹੇ ਹਾਂ ਅਤੇ ਕੁਛ ਹੈ ਨੇ ਦੋਸਤ ਇੱਦਾਂ ਦੇ ਭਾਅ ਜੀ ਪਾਕਿਸਤਾਨ ਦੀ ਕਬੱਡੀ 'ਚ ਜਿਨ੍ਹਾਂ ਨੇ ਨਹੀਂ ਵੀ ਰਾਬਤਾ ਕੀਤਾ ਪ੍ਰਮੋਟਰ ਵੀ ਹੈ ਨੇ ਲੇਕਿਨ ਆਪਾਂ ਨੂੰ ਕੋਈ ਨਹੀਂ ਭਾਅ ਜੀ ਜੇ ਅਗਰ ਨਹੀਂ ਕੀਤਾ ਕੋਈ ਨਹੀਂ ਦੁੱਖ ਤਾਂ ਭਾਅ ਜੀ ਹੁੰਦਾ ਵੀ ਜਿੰਨਾ ਵਾਸਤੇ ਬੰਦੇ ਨੇ ਬੜਾ ਕੁਛ ਕੀਤਾ ਵੀ ਹੋਵੇ ਕੋਈ ਟਾਈਮ ਜਦੋਂ ਬੰਦੇ 'ਤੇ ਹੋਵੇ ਅਤੇ ਬੰਦੇ ਨੇ ਬੜਾ ਅੱਛਾ ਟਾਈਮ ਗੁਜ਼ਾਰਿਆ ਵੀ ਦੁੱਖ ਵੀ ਫਿਰ ਬੰਦੇ ਨੂੰ ਉਹਨਾਂ 'ਤੇ ਹੁੰਦਾ ਵਾ ਭਾਅ ਜੀ ਇੱਕ ਟਾਈਮ ਸੀ ਕਿ ਉਸਤਾਦ ਬਾਰੀ ਅੱਲਾ ਜਿੰਦਾ ਸੀ ਕਿਹੜਾ ਜਿੰਦਾ ਸੀ ਕਿ ਸ਼ੇਰੇ ਪੰਜਾਬ ਜਿਹੜੀ ਅੱਜ ਕਲੱਬ ਵਾ ਮਿਸਾਲ ਤੌਰ ਭਲਵਾਨ ਅਬਾਸ ਬੱਟ ਦੀ ਇਹਦਾ ਪਾਕਿਸਤਾਨ 'ਚ ਇਸ ਕਲੱਬ ਦਾ ਕੋਈ ਬੰਦਾ ਮੈਚ ਨਹੀਂ ਸੀ ਖੇਡਦਾ ਸਾਰੇ ਬੰਦੇ ਇਹਨੂੰ ਜਵਾਬ ਦੇ ਜਾਂਦੇ ਸੀ ਉਸਤਾਦ ਬਾਰੀ ਮੈਨੂੰ ਅਕਮਲ ਸ਼ਦਾਰ ਡੋਗਰ ਨੂੰ ਅਤੇ ਵਿਕਾਸ ਗੁੱਜਰ ਨੂੰ ਅਸੀਂ 3 ਬੰਦੇ ਇਹਦਾ ਮੈਚ ਖੇਡਦੇ ਸੀ ਉਸਤਾਦ ਬਾਰੀ ਫੌਤ ਹੋ ਗਿਆ ਉਸਤਾਦ ਤਾਰੇ ਨੂੰ ਇਸ ਗੱਲ ਦਾ ਪੁੱਛ ਲਓ ਜਿੰਦਾ ਜਾਗਦਾ ਗਵਾਹ ਹਾਰਦੇ ਸੀ ਜਾਂ ਜਿੱਤਦੇ ਸੀ ਚੰਗਾ ਖੇਡਦੇ ਜਾਂ ਮਾੜਾ ਖੇਡਦੇ ਸੀ ਲੇਕਿਨ ਅਸੀਂ ਗਰਾਊਂਡ 'ਚ ਇਹਦੇ ਨਾਲ ਹਰ ਜਗ੍ਹਾ ਖੜ੍ਹਦੇ ਸੀ ਪਤਾ ਹੁੰਦਾ ਸੀ ਕਿ ਆਹ ਬੰਦੇ ਮੇਰੇ ਨੇ ਬਸ ਲੇਕਿਨ ਅੱਜ ਦੁੱਖ ਹੋਇਆ ਕਿ ਉਹਨੇ ਨਹੀਂ ਪੁੱਛਿਆ ਫੋਨ ਵੀ ਨਹੀਂ ਕੀਤਾ ਭਾਈ ਬਸ ਕੋਈ ਨਹੀਂ ਖੈਰ ਹੈ ਮੈਨੂੰ ਭਾਅ ਜੀ ਕਾਫੀ ਸਾਰੇ ਦੋਸਤ ਆਏ ਜਿਨ੍ਹਾਂ ਮੈਨੂੰ ਇੱਕੋ ਹੀ ਸਵਾਲ ਕੀਤਾ ਆਣ ਕੇ ਉਹਨਾਂ ਕਿਹਾ ਯਾਰ ਭਲਵਾਨ ਦਾ ਫੋਨ ਆਇਆ ਮੈਂ ਭਾਅ ਜੀ ਕਹਿੰਦਾ ਨਾ ਬਸ ਠੀਕ ਆਇਆ ਯਾਰ ਬਾਕੀ ਭਾਅ ਜੀ ਦੁੱਖ ਤਾਂ ਲੱਗਦਾ ਨਾ ਦੁੱਖ ਲੱਗਦਾ ਭਾਅ ਜੀ ਹੋਰ ਗੱਲ ਕੋਈ ਇੱਕ ਬੰਦੇ ਦੇ ਨਾਲ ਕੁਛ ਟਾਈਮ ਗੁਜ਼ਾਰਿਆ ਹੋਵੇ ਅਤੇ ਗੁਜ਼ਰਿਆ ਵੀ ਚੰਗਾ ਹੋਵੇ ਬਾਅਦ 'ਚੋਂ ਬੰਦਾ ਰਾਬਤਾ ਵੀ ਨਾ ਕਰੇ ਭਾਅ ਜੀ ਦੁੱਖ ਲੱਗਦਾ
ਕੋਈ ਨਹੀਂ ਖੈਰ ਆ, ਫੋਨ ਕਰਕੇ ਭਾਅ ਜੀ ਪੁੱਛ ਲੈਂਦਾ ਕਿ ਯਾਰ ਤੇਰੇ ਨਾਲ ਐਡਾ ਵੱਡਾ ਮਿਸਾਲ ਤੋਂ ਮਸਲਾ ਬਣ ਗਿਆ, ਤੂੰ ਸਾਡਾ ਪੁੱਤਰ ਸੀ, ਹਾਲਾਂਕਿ ਸਾਡੇ ਉਸਤਾਦ ਬਾਰੀ ਦਾ ਯਾਰ ਵੀ ਸੀ। ਉਸਤਾਦ ਬਾਰੀ ਨੇ ਬਹੁਤ ਕੁਛ ਕੀਤਾ ਹੈ, ਬਹੁਤ ਮੁਖਾਲਫਤ ਖੱਟੀ ਹੈ, ਬੜੇ ਬੜੇ ਵੱਡੇ ਕੰਮ ਉਸਤਾਦ ਬਾਰੀ ਨੇ ਕੀਤੇ ਸੀ, ਹਾਲਾਂਕਿ ਉਹ ਸਭ ਕੁਛ ਆਪ ਕਰਦਾ ਸੀ ਲੇਕਿਨ ਅੱਗੇ ਇਹਨਾਂ ਨੂੰ ਰੱਖਦਾ ਸੀ। ਅੱਛਾ ਭਾਅ ਜੀ, ਆਪਣੇ ਮੁਤਲਕਾ ਹੈ ਐਮ ਐਨ ਏ ਵੀ ਆਏ ਕੱਲ੍ਹ, ਕਿਤੇ ਕੱਲ੍ਹ ਜਾਂ ਪਰਸੋਂ ਆਏ ਗੱਲ ਬਣ, ਮੈਂ ਤਸਵੀਰਾਂ ਦੇਖੀਆਂ ਗਰੁੱਪਾਂ ਦੇ ਵਿੱਚ ਵੀ ਲੱਗੀਆਂ ਹੋਈਆਂ, ਤੁਹਾਡੇ ਨਾਲ ਤਸਵੀਰ ਲੱਗੀ ਸੀ ਬਕਾਇਦਾ, ਕੋਈ ਤੁਹਾਡੇ ਨਾਲ ਕੀ ਕੋਈ ਮਤਲਬ ਤਾਵਨ ਕਰਕੇ ਗਏ ਆ, ਉਹ ਪੋਸਟਾਂ ਵਗੈਰਾ ਪਾਈਆਂ ਨੇ ਵੀ 15 ਲੱਖ ਰੁਪਏ ਦਾ ਤੁਹਾਡੇ ਨਾਲ ਤਾਵਨ ਕੀਤਾ ਜਾਂ ਤੁਹਾਡੇ ਨਾਲ 15 ਲੱਖ ਦੀ ਮੁਹੱਬਤ ਕਰਕੇ ਗਏ ਆ? ਨਹੀਂ ਭਾਈ ਵਸੀਮ, ਆਏ ਨੇ ਆਣ ਕੇ ਮੇਰੀ ਖਬਰ ਲਈ ਆ, ਬੈਠੇ ਰਹੇ 10 ਮਿੰਟ, ਕੋਈ ਐਸੀ ਗੱਲ ਨਹੀਂ 10-15 ਲੱਖ ਵਾਲੀ ਨਾ ਮੇਰਾ, ਯਾਨੀ ਕਿ ਪਤਾ ਹੀ ਆ ਫੇਕ ਨਿਊਜ਼ ਆ ਭਾਅ ਜੀ, ਜਿੰਨੇ ਵੀ ਪੋਸਟ ਪਾਈ ਆ ਗਲਤ ਪਾਈ ਆ, ਕੋਈ ਐਸੀ ਗੱਲ ਨਹੀਂ ਹੈਗੀ। ਮੇਰੇ ਕੋਲ ਆਏ ਜ਼ਰੂਰ ਨੇ, ਮੇਰੀ ਖਬਰ ਲੈ ਕੇ ਗਏ ਨੇ, ਬੈਠੇ ਰਹੇ ਮੇਰੇ ਕੋਲ, ਲੇਕਿਨ ਜਿੰਨੇ ਵੀ ਭਾਅ ਜੀ ਪੋਸਟ ਪਾਈ ਆ ਉਹਨੇ ਗਲਤ ਪਾਈ ਆ। ਇੱਕ ਸੋਸ਼ਲ ਮੀਡੀਆ ਦੇ ਉੱਤੇ ਚੱਲਣ ਰਹੀ ਹੋਈ ਆ ਪੋਸਟ, ਅਤੇ ਯਾਰ ਇਹ ਜ਼ਿਆਦਤੀ ਆ, ਤੁਸੀਂ ਅਗਲੇ ਦੀ ਇਹ ਅਗਲੇ ਦੀ ਕੀ ਕਹਿੰਦੇ ਨੇ ਅਗਲੇ ਦੇ ਜ਼ਮੀਰ ਦੀ ਇਨਸਲਟ ਕੀਤੀ ਹੈ ਤੁਸੀਂ, ਅਗਲੇ ਦੀ ਜਿਹੜੀ ਨਾ ਆਪ ਫੇਕ ਪੋਸਟ ਪਾ ਕੇ ਨਾ ਅਗਲੇ ਦੇ ਜ਼ਮੀਰ ਦੀ ਤੁਸੀਂ ਇਨਸਲਟ ਕੀਤੀ ਹੋਈ ਹੈ, ਠੀਕ ਹੈ ਨਾ? ਇੱਦਾਂ ਕਬੱਡੀ ਦੇ ਪੇਚਾਂ ਦੇ ਉੱਤੇ ਵੀ ਇੱਕ ਪੋਸਟਾਂ ਪਈਆਂ ਨੇ, ਕਿਸੇ ਨੇ 5 ਲੱਖ ਦੀ ਪਾਤੀ, ਕਿਸੇ ਨੇ 10 ਲੱਖ ਦੀ ਪਾਤੀ, ਉਹ ਵੀ ਫੇਕ ਆ, ਠੀਕ ਹੈ ਨਾ? ਅਤੇ ਇਹ ਚੌਧਰੀ ਇਮਰਾਨ ਦੇ ਨਾਂ ਦੀ ਪਾਈ ਹੋਈ ਆ, ਲੇਕਿਨ ਭਾਅ ਜੀ ਨਾਲ ਗੱਲ ਹੋਈ ਸੀ ਵੀ ਚੌਧਰੀ ਇਮਰਾਨ ਨਾਲ ਮੇਰਾ ਰਾਬਤਾ ਹੋਇਆ, ਸਾਰੀ ਗੱਲਬਾਤ ਹੋਈ ਹੈ, ਲੇਕਿਨ ਉਹ ਜਿਹੜੀ ਪੋਸਟ ਪਾਈ ਹੋਈ ਨਾ ਉਹ ਫੇਕ ਆ, ਅਤੇ ਇਸ ਤਰ੍ਹਾਂ ਨਾ ਕਰੋ ਯਾਰ। ਅਗਲੇ ਤਾਂ ਜ਼ਮੀਰ ਤੁਸੀਂ ਕੀ ਅਗਲੇ ਨੂੰ ਸਮਝ, ਇਨਸਾਨ ਨੂੰ ਕੀ ਅਗਲੇ 2 ਨੰਬਰ ਪੋਸਟਾਂ ਪਾ ਕੇ ਤੁਸੀਂ ਕੀ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਹੋ? ਤੁਸੀਂ ਆਪਣੇ ਆਪ ਨੂੰ ਅੱਛਾ ਇਨਸਾਨ ਸਾਬਤ ਨਹੀਂ ਕਰਨਾ ਚਾਹੁੰਦੇ ਹੈਗੇ, ਠੀਕ ਹੈ ਨਾ? ਅਤੇ ਇਸ ਤਰ੍ਹਾਂ ਜ਼ਿਆਦਤੀ ਨਾ ਕਰੋ ਇਹ ਅਗਲੇ ਨੂੰ, ਉਹ ਅਗਲਾ ਪਤਾ ਨਹੀਂ ਕਿਸ ਮੁਸ਼ਕਲ ਦੇ ਵਿੱਚ ਉਹ ਰਹਿਣ ਡਿਆ ਵਾ, ਅਤੇ ਉੱਤੋਂ ਤੁਸੀਂ ਫੇਕ ਪੋਸਟਾਂ ਪਾ ਕੇ, ਅਤੇ ਬਹੁਤ ਅਫਸੋਸ ਵਾਲੀ ਗੱਲ ਹੈ ਜਿਹੜੀ, ਸਾਨੂੰ ਬਿਲਕੁਲ ਨਹੀਂ ਅੱਛਾ ਲੱਗਾ ਹੈਗਾ, ਇਹਨੂੰ ਇਸ ਗੱਲ ਨੂੰ ਵਾਈਟ ਕਰੋ ਯਾਰ, ਮਿਹਰਬਾਨੀ। ਅੱਛਾ ਜੀ, ਗੱਲਾਂ ਬਾਤਾਂ ਕਾਫੀ ਸਾਰੀਆਂ ਸ਼ਿਕਵੇ ਗਿਲੇ ਵੀ ਹੋਏ ਆ, ਅਤੇ ਅਸੀਂ ਟਾਈਮ ਦਿੱਤਾ ਵਾ, ਸ਼ੁਕਰੀਆ ਭਾਈ ਨਾਸਰ ਸਾਹਿਬ ਦਾ, ਭਾਈ ਮੁਹੰਮਦ ਖਾਨ ਦਾ, ਅਤੇ ਅਸੀਂ ਇਨਸ਼ਾ ਅੱਲਾਹ ਤਾਲਾ ਬਹੁਤ ਜਲਦ ਜਿਹੜੀ ਨੇ ਸਾਰੀਆਂ ਗੱਲਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਇਹ ਸਭ ਹਕੀਕਤ ਆ, ਹੁਣ ਲੋਕ ਜਿੰਨੀਆਂ ਮਰਜ਼ੀ ਐਵੇਂ ਆਪਣੇ ਕੋਲੋਂ ਕੀਤੀ ਜਾਂਦੇ ਨੇ, ਲੇਕਿਨ ਜੋ ਹਕੀਕਤ ਤੁਹਾਡੇ ਸਾਹਮਣੇ ਹਰ ਚੀਜ਼ ਅੱਗੇ ਆ ਗਈ ਆ, ਇਨਸ਼ਾ ਅੱਲਾਹ ਤਾਲਾ ਅਸੀਂ ਭਾਈ ਦੇ ਨਾਲ ਹਾਂ, ਅਸੀਂ ਸਪੋਰਟ ਕਰਾਂਗੇ ਹਰ ਤਰ੍ਹਾਂ ਦੀ, ਜਿੱਥੇ ਤੱਕ ਸਾਨੂੰ ਜਾਣਾ ਪਿਆ ਸੀ ਭਾਈ ਸੋਸ਼ਲ ਮੀਡੀਆ ਦੇ ਥਰੂ, ਜਿੱਥੋਂ ਤੱਕ ਸਾਨੂੰ ਜਾਣਾ ਪਿਆ ਸੀ ਭਾਈ ਜਾਵਾਂਗੇ, ਅਤੇ ਅਸੀਂ ਭਾਈ ਦੇ ਨਾਲ ਖੜ੍ਹੇ ਹਾਂ। ਸਾਡੇ ਸਾਰਾ ਗਰੁੱਪ, ਟੀਮ, ਪਲੇਅਰ, ਪੂਰੀ ਸਮੁੰਦਰੀ ਕਬੱਡੀ ਦੀ, ਪੂਰੀ ਸਮੁੰਦਰੀ ਕਬੱਡੀ ਦੀ ਭਾਅ ਜੀ ਮੁਹੰਮਦ ਖਾਨ ਦੇ ਨਾਲ ਖੜ੍ਹੀ ਆ। ਜਿੱਥੇ ਵੀ ਭਾਈ ਮੁਹੰਮਦ ਖਾਨ ਆਖੇ ਗਾਣਾ ਵੀ ਇੱਥੇ ਜਾਣਾ ਵਾ, ਇਨਸ਼ਾ ਅੱਲਾਹ ਤਾਲਾ ਸਾਡੇ ਨਾਲ ਸਾਰੇ ਪਲੇਅਰ ਰਾਬਤੇ 'ਚ ਆ, ਅਸੀਂ ਮੁਲਾਕਾਤ ਅੱਗੇ ਵੀ ਕਰਕੇ ਗਏ ਹਾਂ, ਭਾਅ ਜੀ ਨੂੰ ਕਹਿ ਕੇ ਵੀ ਗਏ ਹਾਂ, ਇਨਸ਼ਾ ਅੱਲਾਹ ਤਾਲਾ ਜਿੱਥੇ ਵੀ ਜਾਣਾ ਵਾ ਔਰ ਭਾਈ ਦੇ ਨਾਲ ਖੜਾਂਗੇ, ਔਰ ਡਾਕਟਰ ਦੇ ਨਾਲ ਮੁਖਾਲਫ ਜਿੱਥੇ ਤੱਕ ਸਾਨੂੰ ਖੜ੍ਹਾ ਹੋਣਾ ਪਿਆ, ਇਨਸ਼ਾ ਅੱਲਾਹ ਅਸੀਂ ਹਰ ਹੱਥ ਤੱਕ ਖੜ੍ਹੇ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ।